ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਰਸ਼ਕੋ, ਇਸ ਵਕਤ ਸਿੱਖ ਚੈਨਲ ਦਾ ਕਾਫਲਾ ਪਹੁੰਚਿਆ ਹੈ ਪੈਰਾਡਾਈਜ਼ ਕੈਲੀਫੋਰਨੀਆ, ਜਿੱਥੇ ਕਿ 11 ਆਦਮੀਆਂ ਦੀ ਮੌਤ ਹੋ ਗਈ ਹੈ ਤੇ 25,000 ਜਿਹੜੀ ਅੱਗ ਦੀ ਲਪੇਟ ਦੇ ਵਿੱਚ ਹਜ਼ਾਰਾਂ ਲੱਖਾਂ ਕਰੋੜਾਂ ਦੀ ਪ੍ਰਾਪਰਟੀ ਜਿਹੜੀ ਆ ਸੜ ਕੇ ਸਵਾਹ ਹੋ ਗਈ ਆ। ਤੇ ਆਓ ਅਸੀਂ ਤੁਹਾਨੂੰ ਵਿਖਾਲ ਰਹੇ ਹਾਂ। ਵੈਸੇ ਹੈ ਤੇ ਆ ਬੜਾ ਵੱਡਾ ਰਿਸਕ ਆ। ਤੁਸੀਂ ਆ ਵੇਖ ਰਹੇ ਜੇ ਸਿੱਖ ਚੈਨਲ ਦੀ ਅੱਖ ਦੇ ਨਾਲ ਅਸੀਂ ਪਹੁੰਚ ਗਏ ਹਾਂ। ਬਹੁਤ ਜ਼ਿਆਦਾ ਪੁਲਿਸ ਦੀਆਂ ਚੌਂਕੀਆਂ ਨੂੰ ਪਾਰ ਕਰਕੇ, ਆਰਮੀ ਦੀ ਪਰਮਿਸ਼ਨ ਲੈ ਕੇ ਉਸ ਜੰਗਲ ਦੇ ਵਿੱਚ ਜਿੱਥੇ ਕਿ ਲਾਟਾਂ ਬੜ ਰਹੀਆਂ ਅੱਗ ਦੀਆਂ, ਤੁਸੀਂ ਵੇਖ ਰਹੇ ਜੇ ਸਿੱਖ ਚੈਨਲ ਦੀ ਅੱਖ ਦੇ ਨਾਲ ਕਿ ਕਿਸ ਤਰ੍ਹਾਂ ਭੰਬਾਰਕ ਮਚ ਰਹੇ ਆ। ਔਰ ਗੱਡੀਆਂ ਵੀ ਪੁਲਿਸ ਦੀਆਂ ਜਿਹੜੀਆਂ ਹੋਰ ਵੀ ਜਿਹੜੀਆਂ ਉਹ ਇੰਡੀਕੇਸ਼ਨ ਦੇ ਰਹੀਆਂ ਵਾ ਕਿ ਬੜੇ ਡੇਂਜਰ ਏਰੀਏ 'ਚ ਆ। ਵੈਸੇ ਸਾਨੂੰ ਪੁਲਿਸ ਔਰ ਆਰਮੀ ਨੇ ਰੋਕਿਆ ਵੀ ਕਿ ਪਰ ਉਹ ਕਹਿੰਦੇ ਆਪਣੇ ਰਿਸਕ 'ਤੇ ਜਾਣਾ। ਜਿੰਨੀਆਂ ਵੀ ਗੱਡੀਆਂ ਤੁਸੀਂ ਵੇਖ ਰਹੇ ਜੇ ਸਾਰੀਆਂ ਇਹ ਆਰਮੀ ਦੀਆਂ ਗੱਡੀਆਂ ਵਾ ਔਰ ਇਹ ਸਾਰੇ ਫਾਇਰ ਬ੍ਰਿਗੇਡ ਆ। ਔਰ ਵੇਖੋ ਫਾਇਰ ਬ੍ਰਿਗੇਡਾਂ ਦੀ ਜਿਹੜੀ ਆ ਲਾਈਨ ਲੱਗੀ ਆ, ਕਿਉਂਕਿ ਅੱਗ ਬੜੇ ਜ਼ੋਰ ਸ਼ੋਰ ਨਾਲ ਜਿਹੜੀ ਆ ਉਹ ਲਪੇਟ ਦੇ ਵਿੱਚ ਲੈ ਰਹੀ ਆ। ਸਾਰੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੇਖੋ, ਲਾਈਨਾਂ ਲੱਗੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ। ਔਰ ਅਸੀਂ ਘਿਰ ਗਏ ਹਾਂ ਇਸ ਵਕਤ ਧੂਏ ਦੇ ਵਿੱਚ। ਔਰ ਅਸੀਂ ਜਦੋਂ ਪਿਆਰੇ ਦਰਸ਼ਕੋ ਇੱਥੋਂ ਆਪਾਂ 20 ਕਿਲੋਮੀਟਰ ਦੀ ਦੂਰੀ 'ਤੇ ਸੀ, ਔਰ ਉਦੋਂ ਵੀ ਅਸੀਂ ਜਿੱਦਾਂ ਆਪਾਂ ਪਿੰਡਾਂ 'ਚੋਂ ਆ ਪਰਾਲੀ ਨੂੰ ਅੱਗ ਲੱਗੀ ਹੁੰਦੀ ਆ ਅਤੇ ਉਹ ਧੂਏ ਦੇ ਵਿੱਚੋਂ ਦੀ ਭੱਜਦਾ, ਉਹ ਸਾਡੀ ਹਾਲ ਆ। ਧੂੰਆਂ ਜਿਹੜਾ ਵਾ ਉਹ ਸਾਡੀਆਂ ਨਾਸਾਂ ਨੂੰ ਚੜ੍ਹ ਰਿਹਾ ਵਾ। ਔਰ ਰਾਤ ਦੇ ਜਿਹੜੇ ਆ ਉਹ ਤਕਰੀਬਨ 7 ਵੱਜ ਗਏ ਆ। ਅਸੀਂ 1 ਵਜੇ ਦੇ ਤੁਰੇ ਹਾਂ, 6.5 ਘੰਟੇ ਦਾ ਸਫ਼ਰ ਤੈਅ ਕਰਕੇ। ਔਰ ਪਿਆਰੇ ਦਰਸ਼ਕੋ, ਅਸੀਂ ਆਪਣੀ ਜਾਨ ਤਲੀ 'ਤੇ ਰੱਖ ਕੇ ਅਸੀਂ ਵਿਖਾ ਰਹੇ ਹਾਂ ਕਿ ਸਿੱਖ ਚੈਨਲ ਹਮੇਸ਼ਾ ਹੀ ਜਿਹੜਾ ਵਾ ਉਹ ਆਪਣੀ ਜਾਨ ਰਿਸਕ 'ਤੇ ਲੈ ਕੇ ਤੁਹਾਨੂੰ ਹਰ ਇੱਕ ਚੀਜ਼ ਵਿਖਾਲਦਾ। ਜਦੋਂ ਕੈਨੇਡਾ ਲਾਸਟ ਟਾਈਮ ਮੈਂ ਅਤੇ ਸਰਦਾਰ ਦਵਿੰਦਰ ਸਿੰਘ ਜੀ ਬਲ ਗਏ ਸੀ, ਉਦੋਂ ਵੀ ਉੱਥੇ ਇੱਕ ਹੋਟਲ 'ਚ ਗੋਲੀ ਚੱਲ ਗਈ ਸੀ ਅਤੇ ਅਸੀਂ 20 ਮਿੰਟ ਬਾਅਦ ਉੱਥੇ ਪਹੁੰਚੇ ਸੀ। ਔਰ ਜਿਹੜਾ ਦੇਖ ਰਿਹਾ ਜੇ ਤੁਸੀਂ ਕਿ ਧੂੰਆਂ ਜਿਹੜਾ ਹੈ ਉਹ ਬਹੁਤ ਜ਼ਿਆਦਾ ਚੜ੍ਹ ਰਿਹਾ ਹੈ ਔਰ ਕੋਈ ਗੱਲ ਕਰਨ ਵਾਲੀ ਨਹੀਂ। ਔਰ ਅੱਗ ਹੀ ਅੱਗ ਹੈ। ਇਹਦੇ ਜੰਗਲ ਦੇ ਚਾਰ ਚੁਫੇਰੇ ਇਸ ਬਲਦੀ ਅੱਗ ਦੇ ਵਿੱਚ ਇੰਨਾ ਵੱਡਾ ਰਿਸਕ ਲੈਣਾ, ਇਹ ਪਿਆਰੇ ਦਰਸ਼ਕੋ ਪੰਜਾਬੀ ਹੀ ਲੈ ਸਕਦੇ ਹਨ। ਵੇਖੋ ਕਿ ਇੰਨੀ ਜ਼ਿਆਦਾ ਅੱਗ ਜਿਹੜੀ ਆ ਚਾਰ ਚੁਫੇਰੇ ਜਿਹੜੀ ਆ ਲਾਗੀ ਆ ਕੇ ਤੁਸੀਂ ਵੇਖ ਰਹੇ ਜੇ ਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਿਆਰੇ ਦਰਸ਼ਕੋ ਹੋਰ ਆ ਰਹੀਆਂ ਵਾ। ਔਰ ਐਂ ਕਹਿ ਲਈਏ ਕਿ ਜੋ ਅਮਰੀਕਾ ਦੀ ਜਿੰਨੀਆਂ ਫਾਇਰ ਬ੍ਰਿਗੇਡ ਆ ਸਾਰਿਆਂ ਦੀ ਆਖਿਰ 'ਤੇ ਲੱਗੀ ਆ। ਵੇਖੋ ਕਿ ਤੁਸੀਂ ਵੇਖ ਰਹੇ ਜੇ ਕਿ ਕਿੱਦਾਂ ਜਿੱਦਾਂ ਆਰਮੀ ਜਾਂਦੀ ਹੁੰਦੀ ਆ, ਇਸੇ ਤਰ੍ਹਾਂ ਇਹ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੇਖੋ ਕਿੱਡੀ ਸਪੀਡ ਨਾਲ ਜਾ ਰਹੀਆਂ। ਔਰ ਅਸੀਂ ਖੜ੍ਹੇ ਹਾਂ ਇਸ ਵੇਲੇ ਜਾਨ ਨੂੰ ਹਥੇਲੀ 'ਤੇ ਰੱਖ ਕੇ। ਔਰ ਤੁਸੀਂ ਵੇਖ ਰਹੇ ਜੇ ਕਿ ਲਾਟਾਂ ਮਚ ਰਹੀਆਂ ਔਰ ਧੂੰਆਂ ਹੀ ਧੂੰਆਂ ਹੈ। ਧੂੰਏ ਦੀ ਲਪੇਟ ਦੇ ਵਿੱਚ ਜਿਹੜਾ ਹੈ ਉਹ ਸਾਹ ਵੀ ਬੰਦ ਹੋ ਰਿਹਾ ਹੈ। ਅਸੀਂ ਇਕੱਲੇ ਨਹੀਂ, ਸਾਡਾ ਸਿੱਖ ਚੈਨਲ ਦਾ ਬੜਾ ਵੱਡਾ ਜਿਹੜਾ ਕਾਫਲਾ ਜਿਹੜਾ ਹੈ ਉਹ ਸਾਡੇ ਨਾਲ ਆ ਰਿਹਾ ਹੈ। ਔਰ ਆਪਾਂ ਤੁਹਾਨੂੰ ਵਿਖਾਲਦੇ ਹਾਂ ਕਿ ਕਿਸ ਤਰ੍ਹਾਂ ਰਿਸਕ ਲੈ ਕੇ ਇਹ ਅਸੀਂ ਸਾਰਾ ਜਿਹੜਾ ਉਹ ਕੰਮ ਕਰ ਰਹੇ ਹਾਂ। ਔਰ ਸਾਡੇ ਨਾਲ ਸਾਡੇ ਸਿੱਖ ਚੈਨਲ ਦੇ ਬਾਨੀ ਸਰਦਾਰ ਦਵਿੰਦਰ ਸਿੰਘ ਵੀ ਉਹ ਵੀ ਗੱਡੀ 'ਚ ਹਨ। ਅਸੀਂ ਧੂਏ ਦੇ ਵਿੱਚ ਘਿਰ ਗਏ ਹਾਂ, ਤੁਸੀਂ ਵੇਖ ਸਕਦੇ ਜੇ। ਬਲ ਸਾਹਿਬ ਜੀ ਕੀ ਕਹਿਣਾ ਚਾਹੋਗੇ? ਬੜਾ ਰਿਸਕ ਲੈ ਕੇ ਆਪਾਂ I've got mild asthma and it's very difficult to breathe at the moment, and it's quite dangerous actually. We had to pass through 4 police checkpoints to get here. Also there was army vehicles as well, and we saw a few Hummers, but we can see the devastation is extensive. And we're going to carry on now into the town which was completely destroyed. एक शहर से जितने 25,000 बंदे रहंदे सी, एक घर नहीं रहा, सारे डिस्ट्रॉय हो गए। काफ़ी परेशानी है, लोग सानू मिले, वेरी अपसेट पीपल। उत्थे जाके असीं गाहां देखते जे असीं गाहां जाके किसी मदद कर सकते। ਜਿਹੜਾ 25,000 ਪੀਪਲ ਜਿਹੜਾ ਖਾਊ ਖਰਾਬੂ ਹੋ ਗਿਆ, ਜਿਹੜਾ ਉਜੜ ਗਿਆ, ਉਹਦੀਆਂ ਲਾਟਾਂ ਮਚ ਰਹੀਆਂ ਸਿੱਖ ਚੈਨਲ ਦੀ ਅੱਖ ਦੇ ਨਾਲ। ਬਲ ਸਾਹਿਬ ਇੱਧਰ ਆ ਜਾਓ 1 ਮਿੰਟ। ਆ ਤੁਸੀਂ ਵੇਖ ਰਹੇ ਜੇ ਕਿ ਸਾਡੇ ਪਿਛਲੇ ਬੰਨੇ ਜਿਹੜੀ ਹੈ ਉਹ ਅੱਗ ਦੇ ਭਾਂਬੜ ਮਚ ਰਹੇ ਆ ਔਰ ਧੂੰਆਂ ਹੀ ਧੂੰਆਂ। ਤੁਸੀਂ ਵੇਖ ਰਹੇ ਜੇ ਗੱਡੀ ਵੱਲ ਕਿ ਜਿੱਦਾਂ ਆਪਾਂ ਪਰਾਲੀ ਨੂੰ ਅੱਗ ਲਾਈ ਹੁੰਦੀ ਆ, ਧੂੰਆਂ ਹੀ ਧੂੰਏ ਦੇ ਵਿੱਚ ਜਿਹੜਾ ਸਾਹ ਬੰਦ ਹੋ ਰਿਹਾ ਵਾ। ਪਿਆਰੇ ਦਰਸ਼ਕੋ, ਤੁਸੀਂ ਵੇਖਿਆ ਟੈਲੀਵਿਜ਼ਨਾਂ ਦੇ ਉੱਤੇ ਕਿੰਨਾ ਧੂੰਆਂ ਵਾ। ਅਸੀਂ ਬੜਾ ਰਿਸਕ ਲੈ ਕੇ ਆਏ ਹਾਂ। ਸਾਰੇ all the roads are closed. There's nobody around. We saw several fire trucks go past.
the army's also been deployed, and we'll go back and speak to some of the police officers. I think we need to get back in the vehicle because the smoke is quite intense. Thank you very much. Thank you. Hello, we're from Sikh Channel, a UK-based channel, a community channel for the Sikh community worldwide, broadcasting in 17 different countries. And we were in California covering some of the Sikh community events. There was a big Sikh parade, and we heard about this terrible tragedy in California, California's worst fire in the history of the state, I believe. And if we go further down this way, we're coming close to the town, aren't we? Yeah, you're about a half a mile from the edge of the town. Great. And it's a scene of devastation and quite a distressing scene. Yeah, absolutely. There's damage all over the town. I don't know the extent of it because I've been out on the fire line, but there's quite an extensive damage to the whole town. And the job you're doing is amazing. Are you a volunteer or are you a full-time fireman? I'm a full-time firefighter. That's great. I mean, it's such a dangerous role you've played. And have there been a lot of dangers for the fire service in tackling this fire? Yes, we saw extreme fire behavior with heavy winds, really dry fuels. So there was extreme fire behavior all over the town and the mountains. And a lot of people have had to be evacuated. Well, the whole town has to be moved out. Yes, multiple towns, multiple communities have been evacuated out of the area. We've also bought some supplies, a gesture of goodwill from the Sikh community, a few treats for the children. Thank you very much. That's really thoughtful of everybody. Great. Thank you very much for your time. And once again, thank you for all your tremendous hard work and the essential work you've done for the whole community in California. Thank you very much. Thank you. Thank you. ਸੋ ਪਿਆਰੇ ਦਰਸ਼ਕੋ, ਇਹ ਸੀ ਬਲ ਸਾਹਿਬ ਨੇ, ਇੱਥੇ ਫਾਇਰ ਬ੍ਰਿਗੇਡ ਵਾਲੇ ਖਲੋਤੇ ਆ। ਔਰ ਆਹ ਏਰੀਆ ਜਿਹੜਾ ਮੇਰੇ ਪਿੱਛੇ ਆ, ਇਹ ਸਾਰਾ ਸੜ ਕੇ ਇਹ ਸਵਾਹ ਹੋ ਗਿਆ ਵਾ, ਜਿੱਥੇ ਕਿ 11 ਮੌਤਾਂ ਹੋ ਚੁੱਕੀਆਂ, 25,000 ਲੋਕ ਜਿਹੜਾ ਘਰੋਂ ਬੇਕਾਰ ਹੋ ਗਿਆ ਵਾ। ਹਜ਼ਾਰਾਂ ਹੀ ਦੱਸਿਆ ਨਹੀਂ ਜਾ ਸਕਦਾ ਕਿ ਕਿੰਨਾ ਨੁਕਸਾਨ ਹੋਇਆ ਵਾ। ਪਰ ਅਸੀਂ ਵੀ ਇਸ ਵਕਤ ਜਿਹੜਾ ਮਹਿਸੂਸ ਕਰ ਰਹੇ ਹਾਂ, ਚਾਰ ਚਫੇਰੇ ਧੂੰਆਂ ਹੀ ਧੂੰਆਂ। ਤੁਸੀਂ ਵੇਖ ਰਹੇ ਜੇ ਕਿ ਇੱਧਰ ਜੇ ਮੇਰੇ ਨਾਲ ਧਿਆਨ ਮਾਰੋ ਕਿ ਕਿੰਨਾ ਧੂੰਆਂ ਹੀ ਧੂੰਆਂ, ਚਾਰ ਚਫੇਰੇ। ਇਹਨਾਂ ਵਿਚਾਰਿਆਂ ਦੀ ਵੀ ਜਿਹੜੀ ਡਿਊਟੀ ਆ, ਅਸੀਂ ਵੀ ਜਾਨ ਹਥੇਲੀ ਤੇ ਰੱਖ ਕੇ ਆਏ ਆ। ਔਰ ਤੁਹਾਨੂੰ ਵਿਖਾਲਿਆ ਕਿ ਕਿੱਦਾਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਉਹ ਗਈਆਂ ਹਨ ਅੱਗ ਬੁਝਾਉਣ ਲਈ। ਸਾਡੀ ਵੀ ਅਰਦਾਸ ਕਰਿਓ ਕਿ ਅਸੀਂ ਇਸ ਜਿਹੜੀ ਲਪੇਟ ਆ ਬਹੁਤ ਜ਼ਿਆਦਾ ਅੱਗ ਦੀ, ਉਹਦੇ ਵਿੱਚੋਂ ਨਿਕਲ ਕੇ ਤੇ ਅਸੀਂ ਵੀ ਸੁੱਖ ਸਾਂਦ ਜਿਹੜੇ ਆ ਆਪੋ ਆਪਣੇ ਘਰੀਂ ਪਹੁੰਚੀਏ, ਕਿਉਂਕਿ ਇੰਨਾ ਜ਼ਿਆਦਾ ਨੱਕ ਨੂੰ ਚੜ੍ਹ ਰਿਹਾ ਵਾ, ਇਹ ਜਿਹੜੀ ਗੈਸ ਚੜ੍ਹ ਰਹੀ ਆ, ਜਿਹੜਾ ਧੂੰਆਂ ਚੜ੍ਹ ਰਿਹਾ ਵਾ ਕਿ ਅਸੀਂ ਅਸੀਂ ਪਿਆਰੇ ਦਰਸ਼ਕੋ ਤੁਹਾਨੂੰ ਦੱਸ ਹੀ ਨਹੀਂ ਸਕਦੇ। ਸੋ ਬੜਾ ਰਿਸਕ ਆ ਸਾਨੂੰ ਇੱਥੇ ਅੱਗੇ ਜਾਣੋਂ, ਜਿਹੜਾ ਡੱਕਾ ਜਿੱਦਾਂ ਅਸੀਂ ਪਿਆਰੇ ਦਰਸ਼ਕੋ ਜਾਨ ਹਥੇਲੀ ਤੇ ਰੱਖ ਕੇ ਬਾਰਡਰ ਤੇ ਪਹੁੰਚ ਗਿਆ, ਜਿੱਥੇ ਸੜ ਕੇ ਸਵਾਹ ਹੋ ਗਿਆ ਸਾਰਾ ਕੁਝ, ਅੱਗੇ ਕੋਈ ਨਹੀਂ ਜਾ ਸਕਦਾ। ਸੋ ਅਸੀਂ ਹੁਣ ਮਿਲਦੇ ਹਾਂ ਜਿਨ੍ਹਾਂ ਦੇ ਵਾਸਤੇ ਅਸੀਂ ਰਾਸ਼ਨ ਦੀਆਂ ਗੱਡੀਆਂ ਭਰ ਕੇ ਲਾਏ ਆ, ਬੱਚਿਆਂ ਵਾਸਤੇ ਬਹੁਤ ਅਸੀਂ ਜਿਹੜਾ ਫੂਡ ਲਿਆਂਦਾ ਵਾ ਇੱਕ ਹਮੂਨਟੀ ਦੇ ਤੌਰ ਤੇ। ਅਸੀਂ ਤੁਹਾਡੇ ਦਿੱਤੇ ਦਸਵੰਧ ਦੇ ਵਿੱਚੋਂ ਅੱਧੀ ਰਾਤ ਵੀ ਜਿਹੜੀ ਆ ਉਹ ਅਸੀਂ ਜਾਨ ਦੀ ਪਰਵਾਹ ਨਹੀਂ ਕੀਤੀ, ਤੇ ਅਸੀਂ ਹੁਣ ਗੱਡੀ 'ਚ ਬਹਿ ਕੇ ਜਿੱਥੇ ਵਿਚਾਰੇ ਭੁੱਖੇ ਭਾਣੇ ਬੈਠੇ ਆ ਉਹਨਾਂ ਨੂੰ ਜਾ ਕੇ ਫੂਡ ਵਰਤਾਵਾਂਗੇ। ਤੇ ਵੇਖੋ ਅੱਗੇ ਕਿਸ ਤਰ੍ਹਾਂ ਦੇ ਹਾਲਾਤ ਆ। ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਰਸ਼ਕੋ, ਸਿੱਖ ਚੈਨਲ ਦਾ ਕਾਫਲਾ ਜਾਨ ਹਥੇਲੀ ਤੇ ਰੱਖ ਕੇ ਜਿਹੜਾ ਹੈ ਉਹ ਇਸ ਵੇਲੇ ਆਇਆ ਹੈ ਕੈਲੀਫੋਰਨੀਆ ਦੇ ਉਹ ਜੰਗਲਾਂ ਦੇ ਵਿੱਚ, ਜਿੱਥੇ ਅੱਗ ਲੱਗੀ ਹੈ। 11 ਤੋਂ ਵੱਧ ਲੋਕਾਂ ਦੀ ਮੌਤ ਹੋ ਗਈ ਹੈ ਅਤੇ 25,000 ਤੋਂ ਵੱਧ ਲੋਕੀ ਘਰੋਂ ਬੇਕਾਰ ਹੋ ਗਿਆ, ਘਰ ਸੜ ਗਏ ਹਨ, ਗੱਡੀਆਂ ਸੜੀਆਂ ਪਈਆਂ ਹਨ। ਤੁਸੀਂ ਵੇਖ ਰਹੇ ਜੇ ਸਿੱਖ ਚੈਨਲ ਦੀ ਅੱਖ ਦੇ ਨਾਲ ਕਿ ਕਿੱਦਾਂ ਗੱਡੀਆਂ ਜਿਹੜੀਆਂ ਉਹ ਜਿੱਦਾਂ ਮੋਮ ਹੁੰਦੀ ਹੈ ਉਸ ਤਰ੍ਹਾਂ ਹੋਈਆਂ ਹਨ, ਤੁਸੀਂ ਵੇਖ ਸਕਦੇ ਜੇ। ਔਰ ਧੂੰਆਂ ਵੀ ਬਾਹਰ ਬਹੁਤ ਜ਼ਿਆਦਾ ਹੈ। ਔਰ ਵੇਖੋ ਦੂਰੋਂ ਅੱਗ ਲੱਗੀ ਜਿਹੜੀ ਆ, ਅਸੀਂ ਤੁਹਾਨੂੰ ਉਹ ਗੱਡੀ ਕੋ ਵੀ ਲੈ ਜਾ ਰਹੇ ਜਿਹਨੂੰ ਜਿਹੜੀ ਕਿ ਸੜਨ ਡਈ ਆ, ਅੱਗ ਲੱਗੀ ਆ। ਇਹ ਜਾਨ ਹਥੇਲੀ 'ਤੇ ਰੱਖ ਕੇ ਪਿਆਰੇ ਦਰਸ਼ਕੋ ਆਏ ਆ, ਇਹ ਬੜਾ ਮੁਸ਼ਕਿਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਰਸ਼ਕੋ, ਸਿੱਖ ਚੈਨਲ ਦਾ ਕਾਫਲਾ ਪਹੁੰਚਾ ਹੈ ਕੈਲੀਫੋਰਨੀਆ ਦੇ ਜੰਗਲਾਂ ਦੇ ਵਿੱਚ, ਜਿੱਥੇ ਕਿ ਭਿਆਨਕ ਅੱਗ ਲੱਗੀ ਹੈ। ਇਸ ਵਕਤ ਅੱਗ 4.5 ਚਫੇਰੇ ਹੈ ਅਤੇ ਤੁਹਾਨੂੰ ਅਸੀਂ ਵਿਖਾ ਰਹੇ ਹਾਂ ਜਿਹੜੀਆਂ ਅੱਗ ਦੀ ਲਪੇਟ ਦੇ ਨਾਲ 11 ਬੰਦਿਆਂ ਦੀ ਮੌਤ ਹੋ ਗਈ ਹੈ ਅਤੇ ਹਜ਼ਾਰਾਂ 25,000 ਤੋਂ ਉੱਪਰ ਲੋਕ ਘਰੋਂ ਬੇਕਾਰ ਹੋ ਗਿਆ। ਉਹਨਾਂ ਦੀਆਂ ਆਲੀਸ਼ਾਨ ਗੱਡੀਆਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ ਕਿ ਜਿਹੜੀਆਂ ਸੜ ਕੇ ਸਵਾਹ ਹੋਈਆਂ ਵਾ, ਕੋਲਾ ਹੋ ਚੁੱਕੀਆਂ ਵਾ। ਤੁਸੀਂ ਵੇਖ ਰਹੇ ਜੇ ਸਿੱਖ ਚੈਨਲ ਦੀ ਅੱਖ ਦੇ ਨਾਲ। ਔਰ ਇਸ ਵਕਤ ਰਾਤ ਦੇ ਜਿਹੜੇ ਪਿਆਰੇ ਦਰਸ਼ਕੋ ਬਹੁਤ ਹਨੇਰਾ ਹੈ,
7:30 8 ਵੱਜ ਗਏ ਹਨ ਰਾਤ ਦੇ। ਔਰ ਆ ਗੱਡੀਆਂ ਵੇਖੋ ਕਿੱਡੀਆਂ ਵਧੀਆ ਗੱਡੀਆਂ ਜਿਹੜੀਆਂ ਹਨ, ਜਿਹੜੇ ਕਿ ਹੱਸਦੇ ਵਸਦੇ ਘਰ ਜਿਹੜੇ ਹਨ ਉਹ ਉਜੜ ਗਏ ਹਨ। ਔਰ ਆਪ ਤੁਸੀਂ ਵੇਖ ਸਕਦੇ ਜੇ ਇਸ ਵਕਤ ਆ ਮੇਰੇ ਪਿਛਲੇ ਬੰਨੇ ਜਿਹੜਾ ਵੀ ਆ ਕਿਸ ਤਰ੍ਹਾਂ ਕਾਲੋਂ ਪਈ ਹੈ। ਔਰ ਆ ਵੇਖੋ ਪਿਆਰੇ ਦਰਸ਼ਕੋ ਕਿ ਇਹ ਜਿਹੜਾ ਮੋਮ ਆ ਢਲ ਢਲ ਕੇ ਜਿੱਥੇ ਮੇਰਾ ਜੁੱਤਾ ਵਾ ਢਲ ਢਲ ਕੇ ਗੱਡੀਆਂ ਦਾ ਸਾਰਾ ਹੀ ਆ ਵੇਖੋ ਤੁਹਾਨੂੰ ਅਸੀਂ ਹੋਰ ਦਿਖਾ ਰਹੇ ਹਾਂ ਸਿੱਖ ਚੈਨਲ ਦੀ ਅੱਖ ਦੇ ਨਾਲ। ਆ ਵੇਖੋ ਗੱਡੀਆਂ ਹੀ ਕਿਸ ਤਰ੍ਹਾਂ ਜਿਹੜੀਆਂ ਸੜ ਕੇ ਸੁਆਹ ਹੋ ਗਈਆਂ, ਜਿਨ੍ਹਾਂ ਨੂੰ ਆਪਾਂ ਕਹਿੰਦੇ ਹਾਂ ਕਿ ਸੜ ਕੇ ਕੋਲਾ ਹੋ ਗਈਆਂ। ਆ ਗੱਡੀਆਂ ਵੇਖੋ ਗੱਡੀਆਂ ਦੇ ਅੰਦਰ ਦੀ ਹਾਲਤ ਇਹ ਤੁਹਾਨੂੰ ਵਿਖਾ ਰਹੇ ਨਾ। ਸਟੀਅਰਿੰਗ ਆ ਜਿੱਥੇ ਮੇਰਾ ਹੱਥ ਆ ਪਿਆਰੇ ਦਰਸ਼ਕੋ ਇਹ ਹੈ ਸਟੀਅਰਿੰਗ ਵਾਲੀ ਜਗ੍ਹਾ। ਔਰ ਆ ਪਿੱਛੇ ਅੱਗੇ ਵੇਖੋ ਤੁਸੀਂ ਕਿ ਕੀ ਹਾਲਾਤ ਹਨ। ਅਤੇ ਆਵੇ ਤੁਹਾਨੂੰ ਹੋਰ ਵੀ ਗੱਡੀਆਂ ਆ ਵੇਖੋ ਮੇਰੇ ਸੱਜੇ ਔਰ ਖੱਬੇ ਮੋਮ ਪਿਗਲ ਕੇ ਪਿਆਰੇ ਦਰਸ਼ਕੋ ਆ ਵੇਖੋ ਸਾਰੀ ਲੋਹਾ ਪਿਗਲ ਕੇ ਕੀ ਬਣਿਆ ਹੈ ਲੋਹੇ ਦਾ ਹਾਲ ਤੁਸੀਂ ਵੇਖ ਸਕਦੇ ਜੇ। ਆ ਫੇਰ ਗੱਡੀਆਂ ਤੁਸੀਂ ਵੇਖ ਸਕਦੇ ਜੇ। ਅੱਗ ਅਜੇ ਅੱਗੇ ਵੀ ਲੱਗੀ ਹੈ। ਆ ਵੇਖੋ ਕਿ ਫਾਇਰ ਬ੍ਰਿਗੇਡਾਂ ਆ ਜਿਹੜੀਆਂ ਗੱਡੀਆਂ ਜਾ ਰਹੀਆਂ ਹਨ ਔਰ ਅਸੀਂ ਅੱਗ ਦੀ ਪਰਵਾਹ ਨਾ ਕਰਦੇ ਹੋਏ ਆ ਗਏ ਹਾਂ। ਵੇਖੋ ਕਿ ਸਾਨੂੰ ਵੀ ਇਹਨਾਂ ਨੇ ਕਿਹਾ ਹੈ ਆਪਣੇ ਰਿਸਕ 'ਤੇ ਜਾਓ। ਆ ਵੇਖੋ ਕਿ ਕਿਸ ਤਰ੍ਹਾਂ ਹਾਲਾਤ ਹਨ। ਔਰ ਤੁਸੀਂ ਵੇਖ ਰਹੇ ਜੇ ਕਿ ਧੂਏਂ ਦੇ ਵਿੱਚ ਮੈਂ ਤੁਹਾਨੂੰ ਹੋਰ ਵਿਖਾਲੂੰਗਾ ਕਿ ਆਪਣੇ ਦਰਸ਼ਕਾਂ ਨੂੰ ਕਿ ਵੇਖੋ ਕਿਹੋ ਜਿਹੀ ਹਾਲਾਤ ਹੈ। ਅਤੇ ਹੋਰ ਅਸੀਂ ਅੱਗੇ ਆਣ ਕੇ ਵੀ ਤੁਹਾਨੂੰ ਮੇਰੇ ਨਾਲ ਸਰਦਾਰ ਦਵਿੰਦਰ ਸਿੰਘ ਜੀ ਬੱਲ ਵੀ ਹਨ। ਬੱਲ ਸਾਹਿਬ ਵੇਖੋ ਕਿੰਨੇ ਹੱਸਦੇ ਵਸਦੇ ਘਰ ਬਰਬਾਦ ਹੋ ਗਏ, ਕੀ ਕਹਿਣਾ ਚਾਹੋਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। It's a scene of devastation and it's something like from a film set. It's utter destruction. The vehicles have literally melted and there's molten metal embedded into the road, and all around is destruction and devastation and a apocalyptic type of scene. And it's very distressing and quite shocking to see this in person, how devastating the fire is. Often we see images on the TV and news and we don't realise how bad the situation really is until when you see it firsthand close up, and you can see that this fire has utterly devastated the landscape. And we're between wires at the moment, and we can see a telephone pylon which has come down, a telephone line, a telephone pole in front of us in the road, and I think it's very dangerous, and we must return to the vehicle now. Cameraman Dalvinder Singh Lalli and Jagtar Singh, please make your way back to the vehicle. Thank you. ਸੋ ਪਿਆਰੇ ਦਰਸ਼ਕੋ ਆਪਨੇ ਵੇਖਿਆ ਕਿ ਕਿੰਨਾ ਡੇਂਜਰ ਭਰੇ ਏਰੀਏ ਦੇ ਵਿੱਚ ਅਸੀਂ ਜਿਹੜੇ ਹਨ ਔਰ ਸੱਜੇ ਖੱਬੇ ਜਿਹੜੀਆਂ ਗੱਡੀਆਂ ਤੁਸੀਂ ਵੇਖ ਰਹੇ ਜੇ। ਆ ਗੱਡੀ ਦੀ ਵੀ ਹਾਲਾਤ ਵੇਖੋ ਕਿੱਡੀ ਵੱਡੀ ਗੱਡੀ ਆ, ਕੋਲੇ ਸੜ ਕੇ ਸਵਾਹ ਹੋ ਗਈ ਆ ਔਰ ਸਾਡੇ ਪੈਰਾਂ ਦੇ ਵਿੱਚ ਵੀ ਜਿਹੜੀ ਆ ਮੋਮ ਪਈ ਆ ਇਸ ਵਕਤ। ਔਰ ਤੁਸੀਂ ਵੇਖ ਰਹੇ ਜੇ ਸਿੱਖ ਚੈਨਲ ਦੀ ਅੱਖ ਦੇ ਨਾਲ ਉਹ ਪਰਲੇ ਬੰਨੇ ਜਿਹੜੀ ਆ ਪਿਆਰੇ ਦਰਸ਼ਕੋ ਮੇਰੇ ਪਿਛਲੇ ਬੰਨੇ ਵੇਖ ਜੇ ਗੱਡੀ ਸੜ ਰਹੀ ਆ ਔਰ ਅੱਗ ਲੱਗੀ ਆ ਇਹਨਾਂ ਜੰਗਲਾਂ ਦੇ ਵਿੱਚ। ਫਾਇਰ ਬ੍ਰਿਗੇਡ ਹਜ਼ਾਰਾਂ ਦੀ ਤਾਦਾਦ ਨਾਲ ਅੱਗ ਬੁਝਾ ਰਹੇ ਆ ਔਰ ਸਾਨੂੰ ਵੀ ਮਨਾ ਕੀਤਾ ਗਿਆ ਸੀਗਾ ਕਿ ਆਪਣੇ ਰਿਸਕ 'ਤੇ ਆ ਤੁਸੀਂ। ਬੱਲ ਸਾਹਿਬ ਜੀ ਆਪਾਂ ਨੂੰ ਪੁਲਿਸ ਨੇ ਔਰ ਫਾਇਰ ਬ੍ਰਿਗੇਡ ਵਾਲਿਆਂ ਨੇ ਮਨਾ ਕੀਤਾ ਸੀ, ਪਰ ਆਪਾਂ ਜਾਨ ਹਥੇਲੀ 'ਤੇ ਰੱਖ ਕੇ ਇਹ ਜਿਹੜਾ ਆਏ ਆ। ਕਾਫੀ ਮਿਹਨਤ we were asked not to come to this area by the police and the army have been deployed, but when we explained we're from Sikh Channel UK, an international faith broadcast for the Sikh community, army ਨੇ special permission ਦਿੱਤਾ, ਕਹਿੰਦਾ ਜਾ ਕੇ ਤੁਸੀਂ ਥੋੜ੍ਹੇ ਅੱਗੇ ਜਾ ਕੇ ਦੇਖ ਸਕਦੇ। And as we can see there's still embers of fire burning, and it is quite distressing to see all the people who've lost their homes. 11 people have died in this tragedy. Let's see if we can find some of the survivors and help them. The Sikh Channel, we will now proceed and find some of the people who've been evacuated. Thank you very much. Khalsa, Waheguru Ji ki Fateh. We're back in the car, so we're good because the smog is overwhelming. And Jagtar Singh, ਤੁਸੀਂ ਦੱਸੋ, ਤੁਸੀਂ ਕਾਫੀ ਐਕਸਪੀਰੀਅੰਸ ਬੰਦੇ ਆ, ਕਾਫੀ ਦੁਨੀਆ 'ਚ ਸਾਰੇ ਤੁਸੀਂ ਰਿਪੋਰਟਿੰਗ ਕੀਤੀ ਸਿੱਖ ਚੈਨਲ ਵਾਸਤੇ, ਆਪ ਕਾਫੀ ਤੁਹਾਡਾ ਐਕਸਪੀਰੀਅੰਸ ਹੈਗਾ, ਇੱਦਾਂ ਤੁਸੀਂ ਕਦੀ ਦੇਖਿਆ? ਮੈਂ ਇੱਦਾਂ ਜ਼ਿੰਦਗੀ 'ਚ ਨਹੀਂ ਗਾ ਵੇਖਿਆ ਪਿਆਰੇ ਦਰਸ਼ਕੋ। ਮੈਂ ਸਿਰਫ ਸੁਣਿਆ ਸੀਗਾ ਜਿਹੜੀ ਹਿਸਟਰੀ ਦੇ ਵਿੱਚ,
ਔਰ ਹੀਰੋਸ਼ੀਮਾ ਬੜੀ ਬਰਬਾਦੀ ਹੋਈ, ਪਰ ਆ ਜਿਹੜੀ ਬਰਬਾਦੀ ਆ ਇਹ ਡਿਫਰੈਂਟ ਆ, ਅੱਗ ਦੇ ਨਾਲ ਹੋਈ ਆ। ਜਿਹੜੇ ਇੱਥੇ ਰਹਿੰਦੇ ਸੀ ਵਾਸੀ 25,000 ਬੰਦਾ ਰਹਿੰਦਾ ਸੀ ਇਸ ਛੋਟੇ ਸ਼ਹਿਰ ਦੇ ਵਿੱਚ, ਉਹਨਾਂ ਦੇ ਕੀ ਮਨ 'ਚ ਹੋ ਗਿਆ, ਉਹਨਾਂ ਦੇ ਘਰ ਸਾਰੇ ਬਰਬਾਦ ਹੋ ਗਏ। ਐਂਡ ਇਸ ਇਲਾਕੇ ਦੇ ਵਿੱਚ ਇੰਸ਼ੋਰੈਂਸ ਵੀ ਨਹੀਂ ਮਿਲਦੀ, ਕਈ ਘਰਾਂ ਨੂੰ ਹਾਈ ਰਿਸਕ ਕਹਿ ਦਿੰਦੇ ਪਏ, ਹਾਈ ਰਿਸਕ ਇੱਥੇ ਵਾਈਲਡ ਫਾਇਰ ਹੁੰਦੇ ਰਹਿੰਦੇ ਆ, ਜਿਹਨਾਂ ਦੇ ਘਰ ਬਰਬਾਦ ਹੋ ਗਏ, ਉਹਨਾਂ ਦੇ ਕੋਈ ਪੈਸਾ ਨਹੀਂ, ਕੋਈ ਕੁਛ ਰਹੇ ਨਹੀਂ, ਕੱਪੜੇ ਵੀ ਨਹੀਂ ਰਹੇ, ਉਹਨਾਂ ਦਾ ਕੀ ਹਾਲਤ ਹੋਊਗਾ। ਬਲ ਸਾਹਿਬ ਜੀ ਇਹ ਗੱਲ ਉਹਨਾਂ ਉਹ ਆਪਾਂ ਜ਼ਿਆਦੀ ਇਹ ਸਮਝ ਆ ਸਕਦੀ ਹੈ। 1947 ਦੇ ਵਿੱਚ ਦੇਸ਼ ਦੀ ਵੰਡ ਹੋਈ ਆ, ਉਹ ਜਿਹੜੇ ਲੋਕ ਉਦੋਂ ਉਜੜ ਕੇ ਆ ਗਏ, ਉਹ ਤਾਂ ਫਿਰ ਵੀ ਵੱਸ ਗਏ ਆਣ ਕੇ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਆਣ ਕੇ, ਪਰ ਜਿਹੜੇ ਮਰ ਮੁੱਕ ਗਏ ਆ ਪਿਆਰੇ ਦਰਸ਼ਕੋ, ਗੱਡੀਆਂ ਜਿਹੜੇ ਸੜ ਕੇ ਮੋਮ ਹੋ ਗਈਆਂ ਵਾ, ਜਿਹੜੇ ਬੰਦੇ ਜਿਹੜੇ ਆ ਲੱਭਣ ਨਹੀਂ ਡਏ, 25,000 ਜਿਹੜੇ ਆ ਲੋਕ, ਇਹ ਹੱਸਦਾ ਵਸਦਾ ਜਿਹੜਾ ਇੱਕ ਸ਼ਹਿਰ ਉਜੜ ਗਿਆ ਅੱਗ ਦੀ ਲਪੇਟ ਦੇ ਵਿੱਚ। ਔਰ ਤੁਸੀਂ ਵੇਖੋ ਅਸੀਂ ਨਾਲ ਨਾਲ ਤੁਹਾਨੂੰ ਸਿੱਖ ਚੈਨਲ ਦੀ ਅੱਖ ਦੇਖੋ ਇੱਥੇ ਫਾਇਰ ਇੰਜਨ ਵੀ ਹਲੇ ਆਉਂਦੀਆਂ, ਸਾਡੀ ਗੱਡੀ ਕੋਲ 3-4 ਟਰੱਕ ਨੰਗੇ ਆ, ਫਾਇਰ ਇੰਜਨ ਐਕਟੀਵਿਟੀ ਬਹੁਤ ਹੈਗੀ। ਫੌਜ ਵੀ ਇੱਥੇ ਡਿਪਲੋਏ ਕੀਤੀ, ਅਸੀਂ ਹਮਰ ਦੇਖੇ, ਜਿਹੜੇ ਹਮਰ ਵਹੀਕਲ ਕਹਿੰਦੇ ਆਰਮਡ ਵਹੀਕਲਸ, ਉਹ ਵੀ ਖੜੀ ਕੀਤੀਆਂ, ਫੌਜੀ ਵੀ ਆ ਗਏ। ਕੀ ਕਹੋਗੇ ਬਲ ਸਾਹਿਬ ਜੀ? ਆਪਾਂ ਵੇਖੋ ਕਿ 4-5 ਚੌਂਕੀਆਂ ਪੁਲਿਸ ਦੀਆਂ ਨਾ ਕਿ ਹਾਰੀ ਸਾਰੀ ਨੂੰ ਇੱਧਰ ਆਉਣ ਨਹੀਂ ਦਿੰਦੇ, ਹਰ ਇੱਕ ਚੌਂਕੀ ਤੇ ਸਾਡਾ ਉਹਨਾਂ ਨੇ ਕਾਰਡ ਪੁੱਛਿਆ, ਪ੍ਰੈਸ ਔਰ ਚੈੱਕਅਪ ਕਰਕੇ, ਔਰ ਲਾਸਟ ਦੇ ਵਿੱਚ ਆਰਮੀ ਨੇ ਅਸੀਂ ਜਦੋਂ ਦੱਸਿਆ ਕਿ ਅਸੀਂ ਸਿੱਖ ਚੈਨਲ ਵਾਲੇ ਹਾਂ ਔਰ ਪ੍ਰੈਸ ਰਿਪੋਰਟਰ ਹਾਂ, ਸਾਡਾ ਉਹਨਾਂ ਆਇਡੈਂਟੀ ਕਾਰਡ ਵੇਖਿਆ ਤੇ ਫਿਰ ਉਹਨਾਂ ਨੇ ਸਾਨੂੰ ਉੱਥੋਂ ਤੱਕ ਇਜਾਜ਼ਤ ਦਿੱਤੀ ਆ ਪਿਆਰੇ ਦਰਸ਼ਕੋ, ਜਿੱਥੋਂ ਕਿ ਕੋਈ ਪਹੁੰਚ ਨਹੀਂ ਸਕਦਾ ਧੁਰ ਤੱਕ। ਅਸੀਂ ਤੁਹਾਨੂੰ ਧੁਰ ਜਿੱਥੇ ਕਿ ਸ਼ਹਿਰ ਹੀ ਸੜ ਕੇ ਸਵਾਹ ਹੋ ਗਿਆ, ਜਿਹੜੀਆਂ ਗੱਡੀਆਂ ਸੜ ਕੇ ਸਵਾਹ ਹੋ ਗਈਆਂ ਵਾ, ਜਿਹੜਾ ਕਿ ਧੁਰ ਤੱਕ ਅਸੀਂ ਪਹੁੰਚੇ ਹਾਂ ਜਾਨ ਹਥੇਲੀ 'ਤੇ ਰੱਖ ਕੇ। ਵੇਖੋ ਕਿ ਸਿੱਖ ਚੈਨਲ ਇਹ ਕਿਉਂ ਜਾਨ ਹਥੇਲੀ 'ਤੇ ਰੱਖਦਾ ਵਾ, ਆਪਣੇ ਦਰਸ਼ਕਾਂ ਨੂੰ ਨਵੀਂ ਤੋਂ ਨਵੀਂ ਚੀਜ਼ ਵਿਖਾਲਦੇ ਆ ਜਾਨ ਹਥੇਲੀ ਰੱਖ ਕੇ, ਕਿਉਂਕਿ ਸਾਡਾ ਸਾਹ ਵੀ ਜਿਹੜਾ ਉਹ ਬੰਦ ਹੋ ਰਿਹਾ ਵਾ, ਧੂੰਆਂ ਇੰਨਾ ਵਾ ਚਾਰ ਚੁਫੇਰੇ, ਕਿਉਂਕਿ ਅਜੇ ਜੰਗਲਾਂ ਨੂੰ ਅੱਗ ਜਿਹੜੀ ਆ ਬੁਝਣ ਨਹੀਂ ਡਈ, ਬੁਝਣ ਦਾ ਨਾਂ ਨਹੀਂ ਲੈਂਦੀ। ਇਸੇ ਕਰਕੇ ਹਜ਼ਾਰਾਂ ਫਾਇਰ ਬ੍ਰਿਗੇਡਾਂ ਜਿਹੜੀਆਂ ਭੱਜੀਆਂ ਫਿਰਦੀਆਂ, ਕੋਈ ਉੱਧਰ ਕੋਈ ਉੱਧਰ, ਔਰ ਜਿਹੜੀ ਆ ਸਿਕਿਉਰਿਟੀ ਵੀ ਆ, ਜਿਹੜੀ ਪੁਲਿਸ ਦੀ ਗੱਡੀ ਵੀ ਆ ਜਿਹੜੀ, ਔਰ ਹੈਲਥ ਐਂਡ ਸੇਫਟੀ ਵਾਲੀ, ਉਹ ਵੀ ਸਾਡੇ ਪਿੱਛੇ ਪਿੱਛੇ ਸਾਡਾ ਖਿਆਲ ਰੱਖਦੀ ਆ, ਕਿਉਂਕਿ ਰਾਤ ਅਸੀਂ ਇੱਕ ਫੌਜੀਆਂ ਦੀ ਤਰ੍ਹਾਂ ਜਿੱਦਾਂ ਮੋਰਚੇ ਦੇ ਫੌਜੀ ਹੁੰਦਾ, ਆਪਣੀ ਜਾਨ ਦੀ ਪਰਵਾਹ ਨਾ। ਵੇਖੋ ਗੱਡੀ ਫਿਰ ਜਿਹੜੀ ਆ ਰਹੀ ਆ ਸਾਨੂੰ ਵਾਰਨਿੰਗ ਦੇਣ ਵਾਸਤੇ ਕਿ ਅੱਗ ਦੀ ਲਪੇਟ 'ਚੋਂ ਨਿਕਲ ਜੋ। ਚੰਦ ਸਿੰਘ ਜੀ ਗੱਡੀ ਅੱਗੇ ਲੈ ਜਾਓ, ਤੇ ਅੱਗੇ ਲੈ ਜਾਓ। ਇਜ਼ ਵੈਰੀ ਦਰਖਤ ਕਾਫੀ, ਰੋਡ ਵੀ ਬਲੌਕ ਹੋ ਗਿਆ। ਚੰਦ ਜੀ ਇੱਥੇ ਇੱਕ ਮਿੰਟ ਆ ਵੇਖੋ ਕਿ ਗੱਡੀ ਜਿਹੜੀ ਆ ਔਰ ਵਲੇ ਡਿੱਗ ਡਿੱਗ ਕੇ ਗੱਡੀਆਂ ਸੜ ਕੇ ਸਵਾਹ ਹੋਈਆਂ। ਹੈਰਾਨੀ ਦੀ ਗੱਲ ਇਹ ਆ ਕਿ ਪਿਆਰੇ ਦਰਸ਼ਕੋ, ਗੱਡੀਆਂ ਦਾ ਲੋਹਾ ਸੜ ਕੇ ਮੋਮ ਬਣ ਕੇ, ਪਾਣੀ ਬਣ ਕੇ, ਜਿੱਦਾਂ ਸੜਕ ਦੇ ਉੱਤੇ ਬਜਰੀ ਹੁੰਦੀ ਆ, ਇੱਦਾਂ ਜਿਹੜਾ ਆਇਆ ਵਾ। ਬਹੁਤ ਜ਼ਿਆਦਾ ਜਿਹੜੀ ਆ ਮੰਦੀ ਹਾਲਤ ਆ ਕਿ ਇਹੋ ਜਿਹਾ ਸੀਨ ਕਦੀ ਜ਼ਿੰਦਗੀ 'ਚ ਵੇਖਿਆ ਨਹੀਂ ਸੀਗਾ। ਪਿਆਰੇ ਦਰਸ਼ਕੋ, ਆਂਦਾ ਕੁਦਰਤਾਂ ਤੇਰੀਆਂ ਨਿਆਰੀਆਂ, ਉਹ ਨਵੇਂਵਾਂ ਤੇਰੇ ਰੰਗ, ਭੀਖ ਮੰਗਾਵੇਂ ਬਾਦਸ਼ਾਹ, ਤਖਤ ਬਹਾਵੇਂ ਨੰਗ। ਗੁਰੂ ਪਿਆਰਿਓ, ਉਹ ਮਾਈ ਗੋਡ, ਵੇਖੋ ਗੱਡੀਆਂ ਵੇਖੋ ਕੀ ਬਣਿਆ ਵਾ। ਪਿਆਰੇ ਦਰਸ਼ਕੋ, ਅਸੀਂ ਤੁਹਾਨੂੰ ਕਿਸ ਤਰ੍ਹਾਂ ਦੱਸ ਸਕਦੇ ਹਾਂ ਕਿ ਕੀ ਬੀਤੀ ਹੋਊਗੀ ਉਹਨਾਂ ਦੇ ਨਾਲ, ਪਰ ਬੀਤਣੀ ਕੀ ਆ ਜਦੋਂ ਰਹਿ ਹੀ ਨਹੀਂ। ਵੇਖੋ ਗੱਡੀਆਂ ਦੀ ਹਾਲਾਤ ਮੋਮ ਬਣ ਗਈਆਂ, ਬੰਦੇ ਪਤਾ ਨਹੀਂ ਕਿੰਨੇ ਕੁ ਸੜ ਮੁੱਕ ਗਏ ਆ ਇੱਥੇ। ਤੇ ਜਿਹੜੀ ਬੜੀ ਮੰਦੀ ਹਾਲਤ ਆ, ਤੁਸੀਂ ਵੇਖ ਰਹੇ ਜੋ ਸਿੱਖ ਚੈਨਲ ਦੀ ਅੱਖ ਦੇ ਨਾਲ ਕਿ ਗੱਡੀਆਂ ਕਿੱਦਾਂ ਮੋਮ ਬਣੀਆਂ। ਇੱਕ ਨਹੀਂ ਹਜ਼ਾਰਾਂ ਹੀ ਗੱਡੀਆਂ ਜਿਹੜੀਆਂ ਵਾ ਉਹ ਸੜੀਆਂ ਪਈਆਂ ਵਾ, ਤੇ ਬਹੁਤ ਜਿਹੜੀ ਆ ਉਹ ਮੰਦੀ ਹਾਲਤ ਦੇ ਵਿੱਚੋਂ ਦੀ ਜਿਹੜਾ ਵਾ ਉਹ ਲੰਘ ਰਹੇ ਆ। ਤੇ ਆਪਾਂ ਵੇਖ ਰਹੇ ਜੇ ਸੱਜੇ ਤੇ ਖੱਬੇ ਹਜ਼ਾਰਾਂ ਦੀ ਤਾਦਾਦ ਦੇ ਨਾਲ ਗੱਡੀਆਂ ਜਿਹੜੀਆਂ ਵਾ ਉਹ ਸੜ ਕੇ ਕੋਲਾ ਹੋ ਗਈਆਂ, ਜਿਹੜੀਆਂ ਆਪਾਂ ਇਹਨਾਂ ਸੜ ਕੇ ਸਵਾਹ ਹੋ ਚੁੱਕੀਆਂ ਵਾ ਗੱਡੀਆਂ। ਵੇਖੋ ਕਿ ਕਿੰਨੇ ਬੰਦੇ ਜਿਹੜੇ ਆ ਉਹ ਜਾਨ ਗਵਾ ਬੈਠੇ ਆ, ਔਰ ਕੀ ਹਾਲ ਇਹਨਾਂ ਦੇ ਨਾਲ ਜਿਹੜੀ ਕੀ ਬੀਤੀ ਹੋਊਗੀ। ਔਰ ਵੇਖੋ ਕਿ ਕਿਹੜੀ ਕਿਹੜੀ ਤੁਹਾਨੂੰ ਦੱਸੀਏ, ਸੱਜੇ ਖੱਬੇ ਜਿਹੜਾ ਵਾ ਕੁਛ ਪਤਾ ਨਹੀਂ ਲੱਗਣ ਡਿਆ ਕਿ ਨੁਕਸਾਨ ਦਾ, ਔਰ ਹਜ਼ਾਰਾਂ ਹੀ ਘਰ ਆ। ਇਹ ਸ਼ਹਿਰ ਆ ਤੁਹਾਨੂੰ ਵਿਖਾ ਰਹੇ ਪਿਆਰੇ ਦਰਸ਼ਕੋ, ਉਜੜ ਗਿਆ ਇਹ ਸ਼ਹਿਰ ਜਿਹੜਾ ਇਹ ਉਜੜ ਗਿਆ ਵਾ। ਇਹ ਕੁਦਰਤ ਦੇ ਰੰਗ ਆ, ਕਿਉਂਕਿ ਗੁਰਬਾਣੀ ਕਹਿੰਦੀ ਆ ਵੇਖੋ ਇੱਕ ਮਿੰਟ ਚੈਨ ਜੀ, ਥੋੜ੍ਹੀ ਜਿਹੀ ਗੱਡੀ ਪਿਛਾਂਹ ਕਰੋ ਇੱਕ ਮਿੰਟ। ਆ ਵੇਖੋ ਪਿਆਰੇ ਦਰਸ਼ਕੋ ਕਿ ਗੱਡੀ ਦੀ ਹਾਲਾਤ ਵੇਖੋ, ਸੱਜੇ ਤੇ ਖੱਬੇ ਆ ਵੇਖੋ ਕਿ ਕੀ ਬਣਿਆ ਸਿੱਖ ਚੈਨਲ ਦੀ ਅੱਖ ਦੇ ਨਾਲ। ਪਿਆਰੇ ਦਰਸ਼ਕੋ, ਗੱਡੀਆਂ ਹਜ਼ਾਰਾਂ ਦੀ ਤਾਦਾਦ ਦੇ ਨਾਲ ਵੇਖੋ, ਲੈਣਾ ਦੀਆਂ ਲੈਣਾ ਜਿਹੜੀਆਂ ਉਹ ਸੜ ਕੇ ਸਵਾਹ ਹੋਈਆਂ ਵਾ। ਪਤਾ ਨਹੀਂ ਕਿੱਦਾਂ ਲੋਕ ਭੱਜੇ ਹੋਣਗੇ, ਕਿੱਦਾਂ ਖੱਪ ਗਏ ਆ ਇਸ ਧਰਤੀ ਦੇ ਵਿੱਚ, ਕਿਉਂਕਿ ਗੁਰਬਾਣੀ ਚਾਹੁੰਦਾ ਵਾ ਅਰਬਦ ਨਰਬਦ ਧੰਦੂ ਘਾਰਾ।
ਕੋਈ ਪਹਿਲਾਂ ਵੀ ਦੁਨੀਆ ਪਤਾ ਨਹੀਂ ਕਿੰਨੀ ਕੁ ਵਾਰੀ ਫਨਾਹ ਹੋਈ ਹੈ, ਕਿੰਨੀ ਕੁ ਵਾਰੀ ਇਹ ਭਾਰ ਬਣਿਆ, ਦੁਨੀਆ ਦੀ ਅਥਲ ਪਥਲ ਹੋਈ ਆ। ਕਰਤੇ ਕੀ ਰਚਨਾ ਕਰਤਾ ਜਾਣੇ, ਜਾਂ ਕੋਈ ਜਾਣੇ ਸੂਰਾ। ਸੋ ਇਹ ਕੁਦਰਤ ਦੇ ਰੰਗ, ਕੁਦਰਤੀ ਜਾਣ ਸਕਦੀ ਆ, ਪਰ ਉਹਨਾਂ ਵਾਸਤੇ ਤੇ ਕਿਆਮਤ ਆ ਗਈ ਆ। ਇਹ ਤੁਹਾਨੂੰ ਸੱਜੇ ਬੰਨੇ ਹੁਣ ਵੇਖੋ, ਖੱਬੇ ਬੰਨੇ ਦੀ ਹਾਲਾਤ ਵੇਖੋ ਪਿਆਰੇ ਦਰਸ਼ਕੋ, ਖੱਬੇ ਬੰਨੇ ਦੀ ਹਾਲਾਤ ਵੇਖੋ ਗੱਡੀਆਂ ਦੀ ਕੀ ਬਣ ਗਈਆਂ। ਪਾਣੀ ਬਣ ਗਿਆ, ਪਾਣੀ ਪਿਘਲ ਪਿਲਕ ਕੇ ਬੜੀ ਦੂਰ ਤਾਈਂ ਮੀਲਾਂ ਤਾਈਂ ਜਿਹੜਾ ਇੱਕ ਲੋਹਾ ਵਗ ਤੁਰਿਆ ਵਾ, ਜਿਹੜਾ ਕਿ ਗੱਡੀ ਵੀ ਸਾਡੀ ਸਿੱਖ ਚੈਨਲ ਦੀ ਜਿਹੜੀ ਆ ਉਹਦੇ ਉੱਤੇ ਜਾ ਰਹੀ ਆ। ਅਤੇ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਫਿਰ ਵੇਖੋ ਕਿ ਗਾੜੀ ਫਿਰ ਆ ਦਰਖਤਾਂ ਦੇ ਵਿੱਚ ਕੀ ਬਣਿਆ ਵਾ ਬਿਲਕੁਲ ਸਾਹਮਣੇ, ਔਰ ਖੱਬੇ ਬੰਨੇ ਫਿਰ ਵੇਖੋ ਕਿ ਕੀ ਹਾਲਾਤ ਆ, ਔਰ ਵੇਖ ਕੇ ਡਰ ਆ ਰਿਹਾ ਵਾ। ਦਿਲ ਕੰਬਾਊ ਸੀਨ ਆ ਇਹ ਪਿਆਰੇ ਦਰਸ਼ਕੋ। ਆ ਵੇਖੋ ਧੂੰਆਂ ਨਿਕਲ ਰਿਹਾ, ਗੱਡੀਆਂ ਸੜ ਰਹੀਆਂ ਅਜੇ ਵੀ, ਔਰ ਵੇਖੋ ਅੱਗ ਨਿਕਲ ਰਹੀ ਆ ਵੇਖੋ ਗੱਡੀਆਂ ਕੀ ਇਹਨਾਂ ਦੀ ਹਾਲਤ ਆ। ਔਰ ਓ ਮਾਈ ਗੋਡ, ਇਹ ਤੇ ਵੇਖਿਆ ਵੀ ਜਿਹੜਾ ਵਾ ਦਿਲ ਕੰਬਦਾ ਵਾ ਪਿਆਰੇ ਦਰਸ਼ਕੋ। ਔਰ ਵੇਖੋ ਹੋਰ ਕੀ ਤੁਹਾਨੂੰ ਵਿਖਾ ਲਈਏ, ਅਸੀਂ ਜਿਉਂ ਚੱਲੇ ਹਾਂ ਹਜ਼ਾਰਾਂ ਗੱਡੀਆਂ ਤੁਹਾਨੂੰ ਵਿਖਾ ਰਹੇ ਹਾਂ ਸਿੱਖ ਚੈਨਲ ਦੀ ਅੱਖ ਦੇ ਨਾਲ। ਅਤੇ ਆਹ ਵੇਖੋ ਕੀ ਬਣੀ ਆ, ਇਹ ਵੀ ਗੱਡੀ ਸੜ ਕੇ ਜਿਹੜੀ ਆ ਕੋਲਾ ਹੋਈ ਪਈ ਆ, ਸਵਾਹ ਹੋਈ ਪਈ ਆ। ਔਰ ਵੇਖੋ ਕਿ ਕਿੰਨੀ ਦੁਨੀਆ ਜਿਹਨੂੰ ਉਹ ਆਂਦੇ ਆ ਕਿ ਇੱਕ ਅਫਰਾ, ਉਹ ਵੇਖੋ ਅੱਗੇ ਅੱਗ ਬਣ ਰਹੀ ਆ, ਉਹ ਸੱਜੇ ਬੰਨੇ ਵੇਖੋ, ਉਹ ਅੱਗੇ ਉਹ ਵੇਖੋ ਗੱਡੀ ਸੜਨ ਰਹੀ ਆ। ਤੁਸੀਂ ਸਿੱਖ ਚੈਨਲ ਦੀ ਅੱਖ ਦੇ ਨਾਲ ਵੇਖੋ, ਇੱਦਾਂ ਹਜ਼ਾਰਾਂ ਹੀ ਗੱਡੀਆਂ ਜਿਹੜੀਆਂ ਵਾ ਸੜ ਰਹੀਆਂ ਵਾ, ਅਜੇ ਹਜ਼ਾਰਾਂ ਹੀ ਅਜੇ ਅੱਗ ਲੱਗੀ ਆ। ਔਰ ਜੰਗਲਾਂ ਦੇ ਵਿੱਚ ਆ ਅਸੀਂ ਪਿਆਰੇ ਦਰਸ਼ਕੋ। ਤੁਹਾਨੂੰ ਇੱਕ ਮਾਣ ਹੋਣਾ ਚਾਹੀਦਾ ਵਾ ਸਿੱਖ ਚੈਨਲ ਦੇ ਉੱਤੇ ਇਸ ਵਕਤ। ਇੱਧਰ ਵੇਖੋ ਖੱਬੇ ਬੰਨੇ ਵੀ ਕਿ ਸਿੱਖ ਗੱਡੀ ਜਿਹੜੀ ਆ ਉਹ ਡੇਂਜਰ ਵਾਲੀ ਘੁੰਮ ਰਹੀ ਆ। ਅਤੇ ਬਾਲ ਸਾਹਿਬ ਤੁਸੀਂ ਕੀ ਕਹਿਣਾ ਚਾਹੋਗੇ? ਇੱਥੇ ਕਾਫੀ ਹਲੇ ਐਕਟੀਵਿਟੀ ਹੈਗੀ, ਜਿਹੜੀ ਫਾਇਰ ਸਰਵਿਸ, ਉਹਨਾਂ ਦੀ ਗੱਡੀਆਂ ਹਲੇ ਵੀ ਆਉਂਦੀ ਜਾਂਦੀਆਂ ਐਮਰਜੈਂਸੀ ਸਟੇਟ ਦੇ ਵਿੱਚ, ਫਲੈਸ਼ਿੰਗ ਲਾਈਟਸ, ਐਮਰਜੈਂਸੀ ਵਹੀਕਲਸ ਹਲੇ ਵੀ ਆਉਂਦੀ ਜਾਂਦੀਆਂ, ਕਰਕੇ ਅੱਗ ਥੋੜ੍ਹੀ ਹਲੇ ਵੀ ਹੈਗੀ ਆ। ਇਹਦੇ ਨਾਲ ਬਹੁਤ ਵੀ ਆ ਅਜੇ ਬਲ ਸਾਹਿਬ, ਕਈ ਥਾਈਂ ਬਹੁਤ ਆ, ਕਿਉਂਕਿ ਆਪਾਂ ਇਸ ਵਕਤ ਅੱਗ ਦੀ ਲਪੇਟ ਦੇ ਵਿੱਚ ਆਪਣਾ ਤੇ ਜਿੱਦਾਂ ਦਿੰਦੇ ਆ ਰੱਬ ਹੀ ਰਾਖਾ ਵਾ। ਜਦੋਂ ਆਪਾਂ ਉਦੋਂ ਹਜ਼ਾਰਾਂ ਦੀ ਤਾਦਾਦ ਦੇ ਨਾਲ ਫਾਇਰ ਬ੍ਰਿਗੇਡ ਲੰਘੇ ਸੀ, ਜਿੰਦੀ ਆਪਾਂ ਜਾਣਾ। ਅੱਗੇ ਵੇਖੋ ਆਪਾਂ ਜਾ ਸਕਦੇ ਹਾਂ ਕਿ ਨਹੀਂ ਜਾ ਸਕਦੇ, ਪਰ ਜਿਹੜਾ ਕੌਮ ਲਈ ਬੰਦਾ ਕੰਮ ਕਰਦਾ ਵਾ ਉਹ ਤੇ ਰੱਬ ਵੀ ਦਕਾਲੂ ਪ੍ਰਨਾਸੀ ਦਿਆਲੂ ਸਰੂਪੇ ਸਦਾ ਅੰਗ ਸੰਗੇ ਆ ਪੰਗੇ ਬੂਤੇ। ਸਿੱਖ ਕੌਮ ਸਿੱਖੀ ਲਈ ਕੰਮ ਕਰ ਰਿਹਾ ਵਾ। ਔਰ ਪਿਆਰੇ ਦਰਸ਼ਕਾਂ ਨੂੰ ਜਿਹੜੇ ਕਰੋੜਾਂ ਸਾਡੇ ਵੇਖਦੇ ਆ, ਸਾਡਾ ਕੰਮ ਹੁੰਦਾ ਹੈ ਕਿ ਜਿੱਥੇ ਵੀ ਕੋਈ ਬਲ ਸਾਹਿਬ, ਜਦੋਂ ਆਪਾਂ ਕੈਨੇਡਾ ਦੇ ਵਿੱਚ ਗਏ, ਜਦੋਂ ਉੱਥੇ ਬੰਬ ਬਲਾਸਟ ਹੋਇਆ, ਅਤੇ ਆਪਾਂ ਨੂੰ ਉਹ ਸੀਨ ਯਾਦ ਆ ਗਿਆ ਕਿ 20 ਮਿੰਟ ਬਾਅਦ ਸਿੱਖ ਚੈਨਲ ਪਹਿਲਾਂ ਸੀ, ਕੈਨੇਡਾ ਦਾ ਮੀਡੀਆ ਉੱਥੇ ਆਇਆ ਸੀ। ਸਿੱਖ ਚੈਨਲ ਦਾ ਕੰਮ ਹੈਗਾ, ਜਿੱਥੇ ਵੀ ਲੋੜਵੰਦ ਹੈਗੀ ਆ, ਕਿਸੇ ਦਾ ਨੁਕਸਾਨ ਹੋਇਆ ਉੱਥੇ ਉਹਨਾਂ ਨੂੰ ਮਦਦ ਦੇਣੀ, ਸਹਾਇਤਾ ਦੇਣੀ ਆ। ਐਂਡ ਇੱਥੇ ਪੂਰਾ ਇੱਕ ਸ਼ਹਿਰ ਸਾਰੇ ਅੱਗ ਨਾਲ ਭੇਟ ਹੋ ਗਿਆ। ਇੱਥੇ ਆ ਵੇਖੋ ਪਿਆਰੇ ਦਰਸ਼ਕੋ, ਸਿੱਖ ਚੈਨਲ ਅਸੀਂ ਪਿਆਰੇ ਦਰਸ਼ਕੋ ਇੱਕ ਗੱਡੀ ਉੱਪਰ ਖਿਲਾਰ ਆਏ ਹਾਂ ਫਲ ਫਰੂਟ ਦੀ ਭਰੀ, ਅਤੇ ਇੱਕ ਇਸ ਗੱਡੀ ਦੇ ਵਿੱਚ ਵੀ ਅਸੀਂ ਜਿਹੜਾ ਵਾ ਉਹ ਰਾਸ਼ਨ ਲੱਦਿਆ ਵਾ, ਜਿਹੜਾ ਕਿ ਗਰੀਬਾਂ ਨੂੰ ਇੱਥੇ ਵੰਡਣਾ। ਅਸੀਂ ਚਾਹੁੰਦੇ ਜਿਹੜੇ ਇੱਥੋਂ ਸ਼ਹਿਰ ਤੋਂ ਉਹਨਾਂ ਨੂੰ ਹੋਰ ਧਿਆਨ ਰੱਖਣਾ ਪਿਆ, ਸ਼ੈਲਟਰ ਵਿੱਚ ਲੈ ਕੇ ਜਾਣਾ ਪਿਆ, ਸਕੂਲ ਹਾਲਾਂ ਦੇ ਵਿੱਚ ਇਸ ਤਰ੍ਹਾਂ ਅਕੋਮੋਡੇਸ਼ਨ ਦੇਣਾ ਪਿਆ, ਸਾਰਾ ਸ਼ਹਿਰ ਨੂੰ ਇਵੈਕੂਏਟ ਕਰਨਾ ਪਿਆ। ਉੱਥੇ ਜਾ ਕੇ ਸਿੱਖ ਚੈਨਲ ਬਿਹਾਫ 'ਤੇ ਉਹਦੀ ਥੋੜ੍ਹੀ ਨਿਸ਼ਾਨੀ, ਕੋਈ ਮਦਦ ਹੋਣੀ ਚਾਹੀਦੀ ਆ, ਕੋਈ ਆਸਰਾ ਹੋਣਾ ਚਾਹੀਦਾ। ਫਿਰ ਸਿੱਖ ਕਮਿਊਨਿਟੀ ਵੱਲੋਂ ਅਸੀਂ ਉਹਨਾਂ ਦੀ ਮਦਦ ਕਰਨ ਨੂੰ ਤਿਆਰ ਹੈਗੇ ਹਾਂ। ਸਿੱਖ ਕਮਿਊਨਿਟੀ ਇੰਗਲੈਂਡ, ਕੈਲੀਫੋਰਨੀਆ ਦੇ ਬਿਹਾਫ 'ਤੇ ਉਹਨਾਂ ਦੀ ਮਦਦ ਹੋਣੀ ਚਾਹੀਦੀ। ਜਗਤਾਰ ਸਿੰਘ ਪਿਆਰੇ ਦਰਸ਼ਕੋ, ਵੇਖੋ ਕਿ ਤੁਸੀਂ ਜਦੋਂ ਅਪੀਲ ਸੁਣਦੇ ਆ ਸਾਡੀ, ਚਾਹੇ ਉਹ ਕੇਰਲਾ ਦੇ ਵਿੱਚ ਸਿੱਖ ਚੈਨਲ ਦਾ ਕਾਫਲਾ ਪਹੁੰਚਾ ਵਾ, ਚਾਹੇ ਉਹ ਇੰਡੋਨੇਸ਼ੀਆ ਦੇ ਵਿੱਚ ਪਹੁੰਚਾ ਵਾ, ਕਈ ਮੇਰੇ ਵੀਰ ਕਹਿ ਦਿੰਦੇ ਆ ਕਿ ਯਾਰ ਇਹ ਅਪੀਲ ਹੀ ਕਰਦੇ ਰਹਿੰਦੇ ਆ। ਇਸ ਵਕਤ ਅਸੀਂ ਮੌਤ ਦੇ ਨਾਲ ਅਸੀਂ ਖੇਲ ਰਹੇ ਹਾਂ, ਔਰ ਅਸੀਂ ਤੁਹਾਨੂੰ ਸੱਚਾਈ ਵਿਖਾ ਰਹੇ ਹਾਂ ਕਿ ਸੱਚਾਈ ਕੀ ਆ। ਕਿ ਵੇਖੋ ਕਿ ਕਿੰਨੀ ਦੁਨੀਆ ਫਨਾਹ ਹੋ ਗਈ ਆ, ਹੇਠਲੀ ਉੱਤੇ ਆ ਗਈ ਆ, ਔਰ ਲੋਕ ਘਰੋਂ ਬੇਘਰ ਹੋ ਗਏ ਆ। ਲੋਕਾਂ ਦਾ ਪਤਾ ਨਹੀਂ ਲੱਗਣ ਡਿਆ, ਅੱਗ ਨਾਲ ਝੁਲਸੇ ਗਏ ਆ, ਉਹਨਾਂ ਦੀਆਂ ਗੱਡੀਆਂ ਜਿਹੜੀਆਂ ਪਾਣੀਆਂ ਨੂੰ। ਸਿੱਖ ਚੈਨਲ ਨੇ ਕਦੇ ਅਪੀਲ ਨਹੀਂ ਕੀਤਾ, ਅਸੀਂ ਰਿਪੋਰਟ ਹੀ ਰੱਖਦੇ ਸਾਹਮਣੇ ਵਿਊਜ਼ 'ਤੇ। ਜੇ ਸਪੋਰਟ ਕਰਨੀ ਕਿਸੇ ਨੇ ਆਪਣੀ ਇੱਛਾ ਹੁੰਦੀ ਆ, ਅਪੀਲ ਕਰਨ ਦੀ ਕੋਈ ਲੋੜ ਨਹੀਂ। ਨਾ ਅਸੀਂ ਅਪੀਲ ਕਰਦੇ ਇਸ ਬਿਹਾਫ 'ਤੇ। ਜਿਹੜਾ ਸਿੱਖ ਚੈਨਲ ਦਾ ਏਡ ਦਾ ਫੰਡ ਹੈਗਾ ਆ, ਥੋੜ੍ਹਾ ਬਹੁਤ ਅਸੀਂ ਰੱਖਿਆ ਐਮਰਜੈਂਸੀ ਵਾਸਤੇ, ਉੱਥੋਂ ਅਸੀਂ ਉਸ ਫੰਡ ਤੋਂ ਅਸੀਂ ਮਦਦ ਕਰਦੇ। ਐਂਡ ਜਿਹੜੇ ਨੂੰ ਮਦਦ ਦੀ ਲੋੜ ਹੈਗੀ ਉਹਦੀ ਜ਼ਰੂਰ ਥੋੜ੍ਹੀ ਬਹੁਤ ਮਦਦ ਹੋਊਗੀ। ਔਰ ਤੁਸੀਂ ਵੇਖ ਸਕਦੇ ਜੇ ਪਿਆਰੇ ਦਰਸ਼ਕੋ ਕਿ ਉਹ ਸੱਜੇ ਬੰਨੇ ਜੰਗਲਾਂ ਦੇ ਵਿੱਚ ਅਜੇ ਵੀ ਅੱਗ ਦੇ ਜਿਹੜੇ ਆ ਭੰਬਾਕੇ ਜਿਹੜੇ ਆ ਨਿਕਲ ਰਹੇ ਆ।
ਔਰ ਇੱਥੇ ਤੁਸੀਂ ਵੇਖ ਰਹੇ ਜੇ ਸਿੱਖ ਚੈਨਲ ਦੀ ਅੱਖ ਦੇ ਨਾਲ। ਔਰ ਵੇਖੋ ਕਿ ਗੱਡੀਆਂ ਜਿਹੜੀਆਂ ਫਾਇਰ ਬ੍ਰਿਗੇਡ ਵਾਲੀਆਂ ਜਿਹੜੀਆਂ ਵਾ ਉਹ ਜਾ ਰਹੀਆਂ। ਤੇ ਬਲ ਸਾਹਿਬ ਇਸ ਵੇਲੇ ਧੂੰਆਂ ਜਿਹੜਾ ਬਹੁਤ ਜ਼ਿਆਦਾ ਚੜ ਰਿਹਾ ਵਾ, ਆਪਾਂ ਨੂੰ ਧੂੰਆਂ ਜਿਹੜਾ ਇੱਕ ਸਾਹ ਬੰਦ ਹੋ ਰਿਹਾ ਵਾ। ਤੇ ਆਹ ਵੇਖੋ ਪਿਆਰੇ ਦਰਸ਼ਕੋ, ਸੱਜੇ ਬੰਨੇ ਵੇਖੋ ਸਾਡੇ ਕਿੰਨੀ ਜ਼ਿਆਦੀਆਂ ਲਲਾਟਾਂ ਜਿਹੜੀਆਂ ਨਿਕਲ ਰਹੀਆਂ ਅੱਗ ਦੀਆਂ ਸਿੱਖ ਚੈਨਲ ਦੀ ਅੱਖ ਦੇ ਨਾਲ। ਵੇਖੋ ਸਾਰੇ ਜੰਗਲਾਂ ਦੇ ਵਿੱਚ ਅੱਗ ਜਿਹੜੀ ਆ ਲੱਗੀ ਆ, ਔਰ ਅੱਗ ਦੀ ਲਪੇਟ ਦੇ ਵਿੱਚ ਅਸੀਂ ਜਿਹੜਾ ਲੰਘਦੇ ਜਾ ਰਹੇ ਹਾਂ ਰੱਬ ਦੇ ਆਸਰੇ ਨਾਲ, ਗੁਰੂ ਨਾਨਕ ਦੇ ਆਸਰੇ ਦੇ ਨਾਲ। ਔਰ ਬੜਾ ਆ ਵੇਖੋ ਕਿੰਨਾ, ਓ ਮਾਈ ਗੋਡ ਕੀ ਬਣਿਆ ਬਲ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਚੈਨਲ ਟੀਮ ਪਹੁੰਚੀ ਹੈਗੀ ਆ ਕੈਲੀਫੋਰਨੀਆ, ਜਿੱਥੇ ਹਿਸਟੋਰਿਕ ਇਹਦੇ ਨੇ ਕਦੇ ਹਿਸਟਰੀ 'ਚ ਵਾਈਲਡ ਫਾਇਰ ਨਹੀਂ ਹੋਏ, ਕਾਫੀ ਨੁਕਸਾਨ ਹੋਇਆ। ਹਲੇ ਵੀ ਅੱਗ ਬਲਦੀ ਹੈਗੀ। ਐਂਡ ਆ ਘਰ ਦੇਖੋ, ਕਿਸੇ ਦਾ ਘਰ ਸਾਰਾ ਬਲ ਗਿਆ। all the houses burnt down and it is still burning. We can still see ਜਗਤਾਰ ਸਿੰਘ, ਅਸੀਂ ਦੇਖ ਸਕਦੇ ਵੀ ਹਲੇ ਵੀ ਅੱਗ ਚੱਲਦੀ। ਐਂਡ ਆ ਸਾਰਾ ਸ਼ਹਿਰ, ਇੱਥੇ ਸ਼ਹਿਰ ਸੀ ਇੱਕ ਪੈਰਾਡਾਈਸ, ਅਸੀਂ ਹੈਗੇ ਪਹੁੰਚੇ ਇੱਕ ਸ਼ਹਿਰ ਦਾ ਨਾਂ ਹੈਗਾ ਪੈਰਾਡਾਈਸ। ਐਂਡ ਆ ਘਰ ਦੇਖੋ ਕਿੰਨਾ ਨੁਕਸਾਨ ਹੋਇਆ। The whole house has been destroyed. ਜਗਤਾਰ ਸਿੰਘ, ਹਲੇ ਵੀ ਅੱਗ ਚੱਲਦੀ। ਆ ਘਰ ਕਿਸੇ ਦਾ ਨਾਸ ਹੋ ਗਿਆ। ਇਹ ਬਲ ਸਾਹਿਬ ਘਰ ਨਹੀਂ, ਇਹ ਪੂਰੇ ਦਾ ਪੂਰਾ ਇੱਕ ਪਿੰਡ ਹੀ ਸਮਝ ਲਓ, ਇੱਕ ਸ਼ਹਿਰ ਹੀ ਜਿਹੜਾ ਬਰਬਾਦ ਹੋ ਗਿਆ। ਤੁਸੀਂ ਆ ਵੇਖ ਸਕਦੇ ਜੇ ਸਿੱਖ ਚੈਨਲ ਦੀ ਅੱਖ ਦੇ ਨਾਲ ਪਿਆਰੇ ਦਰਸ਼ਕੋ ਇਧਰਲੀ ਸਾਈਡ ਦੇ ਉੱਤੇ ਕਿ ਵੇਖੋ ਇਹ ਜਿਹੜਾ ਇਹ ਕੋਲੇ ਹੋ ਗਿਆ ਘਰ। ਪਿਆਰੇ ਦਰਸ਼ਕੋ ਵੇਖੋ ਕੁਦਰਤ ਦੇ ਰੰਗ ਆ, ਵੇਖੋ ਘਰ ਕੋਲੇ ਹੋ ਗਿਆ ਇਸ ਵਕਤ, ਜਿਹੜਾ ਇਹ ਬਹੁਤ ਜ਼ਿਆਦਾ ਨੁਕਸਾਨ ਹੋਇਆ। ਔਰ ਵੇਖੋ ਮੇਰੇ ਸੱਜੇ ਔਰ ਖੱਬੇ, ਪਿਆਰੇ ਦਰਸ਼ਕੋ ਇੱਧਰ ਵੇਖੋ ਖੱਬੇ ਬੰਨੇ ਇੱਧਰ ਵੇਖੋ ਮੇਰੇ ਸਾਈਡ ਦੇ ਉੱਤੇ। ਮੈਂ ਕੈਮਰਾਮੈਨ ਨੂੰ ਆਖੂੰਗਾ ਕਿ ਦਿਖਾ ਲੇ ਕਿ ਕਿੱਦਾਂ ਅੱਗ ਦੇ ਭਾਂਪੜ ਮਚ ਰਹੇ ਆ ਖੱਬੇ ਬੰਨੇ ਪਿਆਰੇ ਦਰਸ਼ਕੋ। ਔਰ ਤੁਹਾਨੂੰ ਮਾਣ ਹੋਣਾ ਚਾਹੀਦਾ ਕਿ ਤੁਹਾਡੇ ਸਿੱਖ ਚੈਨਲ ਦੇ ਸ਼ੇਅਰ, ਧੂੰਆਂ ਵੀ ਨਿਕਲ ਰਿਹਾ, ਅੱਗ ਵੀ ਬਲ ਰਹੀ ਆ। ਔਰ ਇਹ ਆ ਖੱਬੇ ਬੰਨੇ। ਔਰ ਉਧਰ ਬਲ ਸਾਹਿਬ ਜੀ ਕੀ ਕਹਿਣਾ ਚਾਹੋਗੇ? ਸੱਜੇ ਬੰਨੇ ਮੈਂ ਆਖੂੰਗਾ ਕਿ ਸੱਜੇ ਬੰਨੇ ਵੇਖੋ ਅੱਗ ਬਲ ਰਹੀ ਆ। ਹਾਂਜੀ, ਅੱਗ ਬਲਦੀ ਆ, ਪਰ ਹੁਣ ਜਿਹੜੀ ਜ਼ਿਆਦਾ ਨੁਕਸਾਨ ਸੀ ਨਿਕਲ ਗਿਆ। ਐਂਡ ਹੁਣ ਸਾਰਾ ਰਿਪੇਅਰ ਕਰਦਾ ਰਹਿ ਗਿਆ। ਸ਼ਹਿਰ ਨਵਾਂ ਇੱਥੇ ਬਣੂਗਾ, ਨਵਾਂ ਸ਼ਹਿਰ। ਲੋਕੀ ਇੱਥੇ ਜਿਹੜੇ ਵੱਸਦੇ ਸੀ ਉਹਨਾਂ ਦੀ ਹਾਲਤ ਦੇਖੀਏ ਕਿੱਥੇ ਪਹੁੰਚੇ ਆ, ਕੀ ਉਹਨਾਂ ਦੀ ਸਮਾਲਤ ਹੋਈ ਆ। ਐਂਡ ਉੱਥੇ ਜਾ ਕੇ ਅਸੀਂ ਹੁਣ ਪਤਾ ਕਰਦੇ। ਪਿਆਰੇ ਦਰਸ਼ਕੋ, ਤੁਸੀਂ ਦਾਸ ਪਹੁੰਚ ਗਿਆ ਹੈ ਉਹ ਘਰ ਜਿਹੜਾ ਸੜ ਕੇ ਸੁਆਹ ਆਇਆ ਹੈ, ਜਿੱਥੇ ਕਿਤੇ ਹੱਸਦੇ ਵਸਦੇ ਪਰਿਵਾਰ ਰਹਿੰਦੇ ਸੀ, ਪਿੰਡ ਰਹਿੰਦੇ ਸੀਗੇ। ਇਹ ਹੇਠਲੇ ਉੱਤੇ ਤੇ ਉਤਲੇ ਹੇਠਾਂ ਆ ਗਿਆ। ਪਿਆਰੇ ਦਰਸ਼ਕੋ ਪੈਰ ਵੀ ਠਾਹ ਨੂੰ ਜਾਈ ਜਾਂਦੇ ਆ। ਵੇਖੋ ਮੇਰੇ ਪਿਛਲੇ ਬੰਨੇ ਕਿ ਕਿਸ ਤਰ੍ਹਾਂ ਅਜੇ ਇੱਥੇ ਵੀ ਅੱਗ ਲੱਗੀ ਆ। ਔਰ ਉਹ ਵੇਖੋ ਮੇਰੇ ਪਿਛਲੇ ਬੰਨੇ ਵੀ ਸਿੱਖ ਚੈਨਲ ਦੀ ਅੱਖ ਦੇ ਨਾਲ ਉਹ ਵੀ ਅੱਗ, ਪੂਰਾ ਜੰਗਲ ਅਜੇ ਜਿਹੜਾ ਵਾ ਉਹ ਅੱਗ ਦੀ ਲਪੇਟ ਦੇ ਵਿੱਚ ਆ। ਘਰਾਂ ਦੇ ਘਰ ਜਿਹੜੇ ਆ ਸੜ ਕੇ ਸੁਆਹ ਹੋ ਜਾਂਦੇ ਆ। ਬੜਾ ਜਿਹੜਾ ਵਾ ਇਹ ਕਹਿ ਲਓ ਕਿ ਅੰਬਰ ਰੋਇਆ, ਧਰਤੀ ਰੋਈ, ਇਹ ਅਨਹੋਣੀ ਗੱਲ ਕੀ ਹੋਈ ਪਿਆਰੇ ਦਰਸ਼ਕੋ। ਇਹ ਤੇ ਜਿਸ ਤਰ੍ਹਾਂ ਲੱਗੀਆਂ ਸੂਈਓ ਜਾਣੇ ਕੌਣ ਜਾਣੇ ਪੀਰ ਪਰਾਈ, ਜਿਨ੍ਹਾਂ ਦੇ ਘਰ ਨਹੀਂ ਰਹੇ ਨਾ ਉਹ ਆਪ ਰਹੇ ਆ। ਗੱਡੀਆਂ ਪਾਣੀ ਦੀ ਤਰ੍ਹਾਂ ਮੋਹ ਬਣ ਚੁੱਕੀਆਂ ਵਾ। ਅਸੀਂ ਰਾਤ ਦੇ 9 ਵੱਜ ਗਏ ਆ ਔਰ ਹਜ਼ਾਰਾਂ ਹੀ ਅਸੀਂ ਮੋਰਚੇ ਪਾਰ ਕਰਕੇ ਪੁਲਿਸ ਦੇ ਫਿਰ ਮਿਲਟਰੀ ਦੀਆਂ ਜਿੱਥੇ ਕਿ ਸਟੇਨ ਗਨਾਂ ਲੱਗੀਆਂ ਵਾ। ਔਰ ਉਹਨਾਂ ਦੀ ਇਜਾਜ਼ਤ ਦੇ ਨਾਲ ਧੰਨਵਾਦ ਕਰਦੇ ਉਹਨਾਂ ਦਾ, ਜਦੋਂ ਉਹਨਾਂ ਨੂੰ ਕਿਹਾ ਕਿ ਸਿੱਖ ਚੈਨਲ ਵਾਲੇ ਯੂਕੇ ਦੇ ਆ ਔਰ ਇੱਥੇ ਆਏ ਆ ਤੇ ਉਹਨਾਂ ਨੇ ਸਿੱਖ ਚੈਨਲ ਯੂਕੇ ਦਾ ਬੜਾ ਮਾਣ ਬਖਸ਼ਿਆ। ਅਸੀਂ ਇਹ ਕਿੰਨੇ ਕੁ ਕਿਲੋਮੀਟਰ ਤੁਹਾਨੂੰ ਦਿਖਾ ਦਈਏ ਜਿਹੜੇ ਇਹ ਅਸੀਂ ਉਸ ਧੁਰ ਦੇ ਉੱਤੇ ਪਹੁੰਚੇ ਹਾਂ ਆਪਣੀ ਜਾਨ ਰਿਸਕ 'ਤੇ ਰੱਖ ਕੇ, ਜਿੱਥੇ ਕਿ ਪਹੁੰਚਣਾ ਮੁਸ਼ਕਿਲ ਆ। ਕਹਿਣ ਦਾ ਮਤਲਬ ਇੱਥੋਂ ਜਿਹੜੀਆਂ ਅੱਗ ਦੀਆਂ ਲਾਟਾਂ ਤੁਸੀਂ ਸਾਡੇ ਖੱਬੇ ਬੰਨੇ ਵੀ ਇੱਕ ਤੇ ਹੁੰਦਾ ਪਿਆਰੇ ਦਰਸ਼ਕੋ ਗੱਲਾਂ ਬਾਤਾਂ ਕਰਨੀਆਂ। ਵੇਖੋ ਪਰਲੇ ਬੰਨੇ ਅੱਗ ਦੇ ਭਾਂਬੜ ਮਚ ਰਹੇ ਆ ਸਿੱਖ ਚੈਨਲ ਦੀ ਅੱਖ ਦੇ ਨਾਲ। ਮੇਰੇ ਪਿਛਲੇ ਪਾਸੇ ਵੀ ਬੜਾ ਇੱਕ ਖਤਰਨਾਕ ਦ੍ਰਿਸ਼ ਆ। ਖੱਬੇ ਬੰਨੇ ਅੱਗ ਪਿਆਰੇ ਦਰਸ਼ਕੋ, ਮੇਰੇ ਪਿਛਲੇ ਬੰਨੇ ਅੱਗ ਔਰ ਮੇਰੇ ਸੱਜੇ ਬੰਨੇ ਅੱਗ। ਇਹ ਇੱਕ ਬਹੁਤ ਖਤਰਨਾਕ ਦ੍ਰਿਸ਼ ਆ। ਤੇ ਬਲ ਸਾਹਿਬ ਤੁਸੀਂ ਵੀ ਅੱਗ ਦੀ ਲਪੇਟ 'ਚ ਆਪਾਂ ਖੜੇ ਆ ਤੇ ਤੁਹਾਡੇ ਸ਼ਾਬਾਸ਼ ਏ ਕਿ ਤੁਸੀਂ ਸਿੱਖ ਚੈਨਲ ਦੇ ਡਾਇਰੈਕਟਰ ਹੋ ਕੇ ਅਗਲੇ ਮੋਰਚੇ ਤੇ ਸਾਡੇ ਨਾਲ ਖੜੇ। ਕੀ ਕਹਿਣਾ ਚਾਹੋਗੇ? ਇਹ ਹੁਣ ਸਾਡਾ ਫਰਜ਼ ਹੈਗਾ ਮਦਦ ਕਰਨ ਦੀ। ਜਿਹੜੇ ਇੱਥੇ ਸ਼ਹਿਰ ਛੱਡ ਕੇ ਗਏ ਆ ਉਹਨਾਂ ਦੀ ਅਸੀਂ ਮਦਦ ਕਰੀਏ ਤੇ ਖਾਲੀ ਪੇ ਸਿੱਖ ਕਮਿਊਨਿਟੀ ਹਮੇਸ਼ਾ ਕਿਤੇ ਵੀ ਘਾਟ ਨਾ ਹੋਵੇ। ਨੇਪਾਲ ਦੇ ਵਿੱਚ ਭੁਚਾਲ ਆਇਆ ਸੀ, ਸਾਊਥ ਇੰਡੀਆ ਹੜ੍ਹ ਆਏ ਸੀ, ਇੰਡੋਨੇਸ਼ੀਆ ਅਰਥਕੁਏਕ ਆਈ, ਹੁਣ ਕੈਲੀਫੋਰਨੀਆ ਇਹ ਕਾਫੀ ਅਮੀਰ ਹੈਗਾ ਸਟੇਟ, ਲੋਕੀ ਵੀ ਸਾਰੇ ਠੀਕ ਆ।
ਪਰ ਲੋੜ ਵੇਲੇ ਸਾਰਿਆਂ ਦੀ ਮਦਦ ਕਰਨੀ ਚਾਹੀਦੀ। ਇਹ ਸਾਰਾ ਇਹ ਗੁਰੂ ਨਾਨਕ ਦੇ ਘਰ ਦਾ ਇਹੀ ਆ ਕਿ 860 ਤੀਰਥ ਸਗਲ ਪੁੰਨ ਜੀ ਦਾ ਪ੍ਰਵਾਨ। ਪਿਆਰੇ ਦਰਸ਼ਕੋ, ਰਾਤ ਦੇ 9 ਵੱਜ ਗਏ। ਮੈਂ ਜ਼ਿੰਦਗੀ 'ਚ ਨਹੀਂ ਭੁੱਲ ਸਕਦਾ ਕਿ ਸਾਡੇ ਖੱਬੇ ਬੰਨੇ ਅੱਗ, ਸਾਡੇ ਸੱਜੇ ਬੰਨੇ ਅੱਗ, ਸਾਡੇ ਪਿੱਛੇ ਅੱਗ ਦੀ ਲਪੇਟ ਦੇ ਵਿੱਚ ਸਿੱਖ ਚੈਨਲ ਜਿਹੜੀਆਂ ਮੌਤ ਦੀ ਪਰਵਾਹ ਨਾਲ ਮੌਤ ਨੂੰ ਮਖੌਲਾਂ ਕਰਦਾ ਹੋਇਆ ਇਹ ਇੱਕ ਏਡਾ ਵੱਡਾ ਤੁਹਾਨੂੰ ਸੀਨ ਦਿਖਾ ਰਿਹਾ। ਕਾਹਦੇ ਵਾਸਤੇ? ਕਿਉਂਕਿ ਤੁਸੀਂ ਸਿੱਖ ਚੈਨਲ ਨੂੰ ਪਿਆਰ ਕਰਦੇ ਜੇ। ਅਸੀਂ ਚਾਹੇ ਜਾਨਾਂ ਹਥੇਲੀ 'ਤੇ ਰੱਖ ਕੇ ਅਸੀਂ ਇਸੇ ਤਰ੍ਹਾਂ ਅਰਦਾਸ ਕਰਿਓ ਇੱਥੋਂ ਪਿਆਰਿਓ ਦਰਸ਼ਕੋ, ਇੱਥੋਂ ਜਾਨ ਬਚਾ ਕੇ ਨਿਕਲਣਾ ਬੜੀ ਮੁਸ਼ਕਿਲ ਆ। ਜੇ ਰੱਬ ਚਾਹਵੇ ਤੇ ਬਚ ਸਕਦੀ। ਜਿੱਦਾਂ ਅਸੀਂ ਅੱਗ ਦੀ ਲਪੇਟ 'ਚ ਆ ਗਏ ਹਾਂ ਅਗਲੇ ਬੰਨੇ, ਇਹ ਰੱਬ ਹੀ ਸਾਡਾ ਰਾਖਾ ਵਾ। ਅਰਦਾਸ ਕਰਿਓ ਕਿ ਅਸੀਂ ਤੁਹਾਡੇ ਨਾਲ ਫੇਰ ਰੂਬਰੂ ਹੋਈਏ। ਤੇ ਬਲ ਸਾਹਿਬ ਜੀ ਕੀ ਕਹਿਣਾ ਚਾਹੋਗੇ? ਤੁਹਾਡੇ ਖੱਬੇ ਬੰਨੇ ਅੱਗ, ਸੱਜੇ ਬੰਨੇ ਅੱਗ, ਅੱਗੇ ਵੀ ਅੱਗ ਤਾਂ ਹਲ ਵੀ ਚੱਲਦੀ ਆ ਐਂਡ ਧੂਆਂ ਦੀ ਕਾਫੀ ਉਹਦਾ ਅੱਗ ਦੀ ਹੁਣ ਇੰਨੀ ਖਤਰ ਨਹੀਂ ਹੈਗਾ। ਇੱਥੇ ਪ੍ਰਬੰਧ ਬਹੁਤ ਕੀਤਾ, ਪਰ ਜਿਹੜਾ ਧੂਆਂ ਚੱਲਦਾ ਸਟਿਲ ਦਿਸ ਲੋਟ ਆਫ ਸਮੌਗ, the air is quite it's difficult to breathe। ਇਹ ਜ਼ਿਆਦਾ ਜਾਣਕਾਰੀ, ਇਹ ਜ਼ਿਆਦਾ ਮੁਸ਼ਕਿਲ ਹੈਗਾ। ਜਾ ਕੇ ਹੁਣ ਗਾਹਾਂ ਸੇ ਪਤਾ ਕਰੀਏ ਜਿਹੜੇ ਇੱਥੇ ਘਰ ਆਪਣੇ ਛੱਡ ਕੇ ਗਏ। ਔਰ ਆਪਾਂ ਬਲ ਸਾਹਿਬ ਜੀ ਜਿਹੜੇ ਜਿੱਥੇ ਆਪਾਂ ਬੰਦੇ ਲੱਭੀਏ ਉਹਨਾਂ ਨੂੰ ਜਿਹੜਾ ਆਪਾਂ ਰਾਸ਼ਨ ਦੀਆਂ ਗੱਡੀਆਂ ਭਰ ਕੇ ਲਿਆਏ ਆ ਉਹ ਦਈਏ ਉਹਨਾਂ ਨੂੰ। ਉਹਨਾਂ ਦੇ ਵਿੱਚ ਵੀ ਵਿਚਾਰਿਆਂ ਦੇ ਵਿੱਚ ਆਸਰਾ ਹੋਵੇ। ਤੇ ਉਹ ਜਿਨ੍ਹਾਂ ਨੇ ਜਿਹੜੇ ਵੀ ਸਿੱਖ ਚੈਨਲ ਏਡ ਦੀ ਹੈਲਪ ਕਰਦੇ ਆ, ਜਿਨ੍ਹਾਂ ਨੇ ਮਾਇਆ ਦਿੱਤੀ ਆ, ਆਪਣਾ ਤੇ ਨਾ ਹੀ ਆ, ਆਪਣਾ ਗੁੜ ਤੇ ਲੋਕੀ ਅਰਦਾਸ ਦੋਵੇਂ ਹੱਥ ਜੋੜ ਕੇ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਿੱਖ ਚੈਨਲ ਏਡ ਦੀ ਹੈਲਪ ਕੀਤੀ ਆ। ਉਸੇ ਮਾਇਆ ਚੋਂ ਹੀ ਜਿਹੜਾ ਰਾਸ਼ਨ ਖਰੀਦ ਕੇ ਲਿਆਏ ਆ। ਪਿਆਰੇ ਦਰਸ਼ਕੋ, ਸਾਡੇ ਥੋੜੇ ਨੂੰ ਬਹੁਤਾ ਸਮਝਣਾ। ਹਾਂਜੀ, ਬਹੁਤ ਬਹੁਤ ਧੰਨਵਾਦ ਜੀ। ਹੁਣ ਗਾਹਾਂ ਜਾ ਕੇ ਅਸੀਂ ਤੁਹਾਨੂੰ ਅਗਲੀ ਰਿਪੋਰਟ ਦਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਚੈਨਲ ਦੀ ਟੀਮ ਇਸ ਵੇਲੇ ਚੱਲੀ ਹੈਗੀ ਸ਼ੈਲਟਰ ਨੂੰ। ਸ਼ੈਲਟਰ ਜਿੱਥੇ ਸਾਰੇ ਸ਼ਹਿਰ ਦੇ ਵਾਸੀਆਂ ਨੂੰ ਅਥਾਰਟੀਜ਼ ਨੇ ਇਵੈਕੂਏਟ ਕੀਤਾ। ਜਗਤਾਰ ਸਿੰਘ ਅੱਗ ਲੱਗ ਗਈ, ਸਾਰਾ ਸ਼ਹਿਰ ਡਿਸਟਰੋਏ ਹੋ ਗਿਆ, ਇੱਕ ਘਰ ਨਹੀਂ ਰਿਹਾ ਖਰਾ। ਉਹ ਸਾਰੇ 11 ਬੰਦੇ ਦੀ ਮੌਤ ਹੋ ਗਈ। ਬਾਕੀ ਦੇ ਹਜ਼ਾਰਾਂ ਦੇ ਲੋਕਾਂ ਨੂੰ ਗਵਰਨਮੈਂਟ ਨੇ ਹੁਣ ਹਾਊਸਿੰਗ ਇੱਕ ਸ਼ੈਲਟਰ ਬਣਾਇਆ। ਤੇ ਪਿਆਰੇ ਦਰਸ਼ਕੋ, ਅਸੀਂ ਗੱਡੀਆਂ ਭਰ ਕੇ, ਤੁਸੀਂ ਵੇਖ ਰਹੇ ਜੇ ਸਿੱਖ ਚੈਨਲ ਦੀ ਅੱਖ ਦੇ ਨਾਲ ਸਾਰੀਆਂ ਗੱਡੀਆਂ ਭਰ ਕੇ ਅਸੀਂ ਰਾਸ਼ਨ ਦੀਆਂ ਉਹਨਾਂ ਨੂੰ ਦੇਣ ਚੱਲੇ ਹਾਂ। ਕਿਉਂਕਿ 860 ਤੀਰਥ ਸਗਲ ਪੁੰਨ ਜੀ ਦਾ ਪ੍ਰਵਾਨ। ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਜੋ ਸਾਡੇ ਗੁਰੂ ਨਾਨਕ ਨੇ ਦੱਸਿਆ ਵੀ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਕੀ ਕਰ ਸਕਦੇ ਹਾਂ। 7 ਸਮੁੰਦਰਾਂ ਤੋਂ ਪਾਰ ਅਸੀਂ ਤੇ ਉਹਨਾਂ ਦੇ ਜਿਹੜਾ ਰਾਸ਼ਨ ਹੀ ਲੈ ਕੇ ਉਹਨਾਂ ਨੂੰ ਦੇ ਸਕਦੇ ਹਾਂ। ਸੋ ਆਂਦੇ ਆ ਡਿੱਗਦੇ ਨੂੰ ਤਿਨਕੇ ਦਾ ਸਹਾਰਾ। ਸੋ ਕਿਉਂਕਿ ਭੁੱਖ ਜਿਹੜੀ ਆ ਉਹ ਮੌਤੋਂ ਭੁੱਖ ਬੜੀ ਬਲਾ ਵਾ ਪਿਆਰੇ ਦਰਸ਼ਕੋ। ਸੋ ਉਹਨਾਂ ਨੂੰ ਨੀਂਦਰੇ ਵੀ ਆ। ਵੇਖੋ ਜਿਹੜੇ ਬਚੇ ਆ ਨਾ ਉਹਨਾਂ ਦੇ ਜੀਅ ਮਿਲ ਰਹੇ ਆ। ਹਜ਼ਾਰਾਂ ਜੀ ਬਰਬਾਦ ਹੋ ਗਿਆ। ਉਹਨਾਂ ਦੀਆਂ ਕਾਰਾਂ ਸੜ ਕੇ ਸਵਾਹ ਹੋ ਗਈਆਂ, ਘਰ ਸੜ ਕੇ ਸਵਾਹ ਹੋ ਗਿਆ, ਰਾਖ ਹੋ ਗਿਆ ਪਿਆਰੇ ਦਰਸ਼ਕੋ, ਰਾਖ। ਤੇ ਅਸੀਂ ਸੋਚਿਆ ਕਿ ਚਲੋ ਹੁਣ ਅਸੀਂ ਯੂਕੇ ਦੀ ਧਰਤੀ ਤੋਂ ਆਏ ਹਾਂ। ਉਹਨਾਂ ਨੂੰ ਅਸੀਂ ਜਿਹੜਾ ਕੈਲੀਫੋਰਨੀਆ ਦੇ ਵਿੱਚ ਜਿੱਥੇ ਕਿ ਜੰਗਲਾਂ ਨੂੰ ਅੱਗ ਲੱਗੀ ਆ, ਉਹ ਜਿੱਥੇ ਜਿੱਦਾਂ ਸਰਦਾਰ ਦਵਿੰਦਰ ਸਿੰਘ ਬਲ ਜੀ ਉਹਨਾਂ ਦੱਸਿਆ, ਕੋਈ ਸਾਰੇ ਸ਼ਟਨ ਦੇ ਵਿੱਚ ਲੋਕੀ ਮੰਨ ਲਓ ਰਿਫਿਊਜੀ ਇਕੱਠੇ ਕੀਤੇ ਆ ਬਲ ਸਾਹਿਬ। ਤੇ ਬਿਲਕੁਲ ਰੈਫਿਊਜੀ ਸਾਹਿਬ ਹੋ ਗਿਆ, ਇਵੈਕੂਏਸ਼ਨ ਕੀਤੀ। ਉੱਥੇ ਨਾ ਉਹਨਾਂ ਦਾ ਕੋਈ ਪ੍ਰੋਪਰ ਕੱਪੜੇ ਸਾਰੇ ਛੱਡ ਕੇ ਆਏ। ਉਹਨਾਂ ਦੀ ਕੋਈ ਸਹੂਲਤਾਂ ਵੀ ਬਹੁਤ ਘੱਟ ਹੋਣੀਆਂ। ਇਮਰਜੈਂਸੀ ਆ, ਇਮਰਜੈਂਸੀ ਸ਼ੈਲਟਰ ਉੱਥੇ ਰਕਸ਼ੇ ਵਾਸਤੇ, ਉਹਨੂੰ ਬਸ ਸ਼ੈਲਟਰ ਵਾਸਤੇ ਉਹਨਾਂ ਨੂੰ ਤੇ ਇੱਕ ਜਗਾਰਾ ਕਰਨ ਲਈ ਥਾਂ ਦਿੱਤਾ। ਔਰ ਬਲ ਸਾਹਿਬ, ਮੈਨੂੰ ਇਹ ਗੱਲ ਯਾਦ ਆ ਗਈ ਆ 1980 ਦੇ ਵਿੱਚ ਜਦੋਂ ਇਰਾਕ ਦੀ ਤੇ ਈਰਾਨ ਦੀ ਲੜਾਈ ਲੱਗੀ ਸੀ, ਉਦੋਂ ਦਾਸ ਇਰਾਕ ਸੀ। ਮੈਨੂੰ ਇਹ ਮਾਣ ਹਾਸਲ ਹੋਇਆ ਕਿ ਜਿੱਥੇ ਗੁਰੂ ਨਾਨਕ ਸਾਹਿਬ ਦਾ ਗੁਰਦੁਆਰਾ ਬਗਦਾਦ ਸ਼ਹਿਰ ਦੇ ਵਿੱਚ, ਉੱਥੇ ਸੇਵਾ ਕਰਨ ਦਾ। ਔਰ ਕਬਰਾਂ ਤੋਂ ਬਾਹਰ ਆ, ਹਜ਼ਾਰਾਂ ਕਬਰਾਂ ਤੋਂ ਆ। ਸ਼ਾਹ ਬਲੌਲ ਹੋਣਾ ਦੇ ਨਾਲ ਗੁਰੂ ਨਾਨਕ ਸਾਹਿਬ ਜੀ ਨੇ ਜਦੋਂ ਕਿਹਾ ਸੀ ਲੱਖ ਆਕਾਸ਼ ਲੱਖ ਪਤਾਲ, ਉਹ ਨਦੀ ਵੀ ਅਜੇ ਉੱਥੇ ਮੌਜੂਦ ਆ। ਅਤੇ ਜਦੋਂ ਉਹ ਗੁਰੂ ਨਾਨਕ ਨਾਲ ਬਹਿਸ ਕਰਕੇ ਅਤੇ ਫਿਰ ਉੱਥੇ ਗੁਰੂ ਨਾਨਕ ਸਾਹਿਬ ਨੇ ਉਹਨਾਂ ਨੂੰ ਜਿਹੜਾ ਉਹ ਪੂਰੀ ਤਸੱਲੀ ਕਰਾਈ ਸੀ ਕਿ ਲੱਖ ਆਕਾਸ਼ ਆ ਲੱਖ ਪਤਾਲ ਆ। ਸੋ ਉਦੋਂ ਬਲ ਸਾਹਿਬ 1980 ਦੇ ਵਿੱਚ ਜਦੋਂ ਈਰਾਨ ਨੇ ਅਟੈਕ ਕਰ ਦਿੱਤਾ ਅਤੇ ਅਸੀਂ ਸੀ ਪੋਰਟ ਬਣਾਉਂਦੇ ਹਾਂ ਅਤੇ ਸਾਡੀ ਕਿਸਮਤ ਚੰਗੀ, ਬੰਬ ਜਿਹੜੇ ਆ ਉਹ ਸਮੁੰਦਰ 'ਚ ਡਿੱਗ ਪਏ। ਅਸੀਂ ਉੱਥੋਂ ਜਿਉਂ ਭੱਜੇ ਅਗੜਵਾਂਜੀ, ਅਤੇ ਅਸੀਂ ਪਿਆਰੇ ਦਰਸ਼ਕੋ ਭੱਜ ਕੇ ਹੀ ਇਰਾਕ ਤੋਂ ਕੁਵੈਤ ਪਹੁੰਚੇ। ਉਹ ਸੀਨ ਸਾਨੂੰ ਯਾਦ ਆਉਂਦਾ ਕਿ ਅਸੀਂ ਤਾਂ ਭੱਜ ਕੇ, ਸਾਡੇ ਕੱਪੜੇ ਉੱਥੇ ਰਹਿ ਗਏ, ਸਾਡੇ ਕੋਲ ਕੱਛਾ ਤੇ ਬਣਿਆ ਨਾ, ਅਸੀਂ ਭੱਜੇ, ਪਰ ਅਸੀਂ ਫਿਰ ਵੀ ਬਚ ਗਏ ਅਜੇ ਤੁਰੇ ਫਿਰਦੇ ਹਾਂ। ਪਰ ਇਹ ਤਾਂ ਸੜਕੇ ਹੀ ਸਵਾਹ ਹੋ ਗਏ ਬਲ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਰਸ਼ਕੋ, ਆਪ ਨੂੰ ਪਤਾ ਹੈ ਕਿ ਸਿੱਖ ਚੈਨਲ ਦਾ ਕਾਫਲਾ ਪਹੁੰਚਿਆ ਹੈ USA ਦੀ ਧਰਤੀ ਕੈਲੀਫੋਰਨੀਆ। ਅਤੇ ਅਸੀਂ ਜਿੱਥੇ ਜੰਗਲਾਂ ਨੂੰ ਅੱਗ ਲੱਗੀ ਆ, ਉੱਥੋਂ ਅਸੀਂ ਬੜੇ ਡੇਂਜਰ ਏਰੀਏ 'ਚੋਂ ਨਿਕਲ ਕੇ ਆਏ ਹਾਂ। ਅਤੇ ਉਹ ਜਿਹੜਾ 11-12 ਲੋਕ ਮਾਰੇ ਗਏ ਆ, ਅਤੇ 25,000 ਲੋਕ ਜਿਹੜੇ ਆ ਮੁਸ਼ਕਲ ਦੇ ਵਿੱਚ ਆ, ਅਤੇ ਘਰ ਸੜ ਕੇ ਸਵਾਹ ਹੋ ਗਏ ਆ, ਅਤੇ ਗੱਡੀਆਂ ਰਾਖ ਹੋ ਗਈਆਂ, ਪਿਘਲ ਗਈਆਂ ਗੱਡੀਆਂ। ਅੱਖਾਂ ਸਿੱਖ ਚੈਨਲ ਦੀਆਂ ਅੱਖਾਂ ਤੁਹਾਨੂੰ ਵਿਖਾ ਲਿਆ।
ਤੇ ਅਸੀਂ ਸੋਚਿਆ ਜਿਹੜੇ ਬੰਦੇ ਉੱਥੋਂ ਉਜੜ ਕੇ ਆਏ ਆ ਕੈਂਪ ਦੇ ਵਿੱਚ ਕਿਉਂ ਨਾ ਉਹਨਾਂ ਨੂੰ ਅਸੀਂ ਕੁਛ ਨਾ ਕੁਛ ਰਾਸ਼ਨ ਦਈਏ। ਇਹੀ 68 ਸਗਲ ਪੁੰਨ ਜੀ ਦਾ ਪ੍ਰਵਾਨ। ਤੇ ਅਸੀਂ ਸਾਡੇ ਨਾਲ ਸਰਦਾਰ ਦਵਿੰਦਰ ਸਿੰਘ ਬਾਲਿਆ ਤੇ ਬਲ ਸਾਹਿਬ ਆਪਾਂ ਇਸ ਜਗ੍ਹਾ ਤੇ ਪਹੁੰਚੇ ਹਾਂ ਜਿੱਥੇ ਕਿ ਇਹ ਰਿਫਿਊਜੀ ਲੋਕ ਰਹਿ ਰਹੇ ਆ। ਤੁਸੀਂ ਵੇਖ ਰਹੇ ਸਿੱਖ ਚੈਨਲ ਦੀ ਅੱਖ ਦੇ ਨਾਲ ਕਿ ਘਰੋਂ ਉੱਜੜ ਗਏ ਆ, ਮਹਿਲਾਂ ਦੇ ਵਿੱਚੋਂ ਝੁੱਗੀਆਂ ਦੇ ਵਿੱਚ ਇਹ ਲੋਕ ਆ ਗਏ ਆ। ਤੇ ਬਲ ਸਾਹਿਬ ਤੁਸੀਂ ਕੀ ਕਹਿਣਾ ਚਾਹੋਗੇ? ਵੇਖੋ ਪੋਜੀਸ਼ਨ ਵੇਖੋ। ਹਾਂਜੀ, ਇੱਥੇ ਇਹ ਕਾਫੀ ਹੈਗੇ ਕਹਿ ਲਓ ਜਿੱਦਾਂ ਗਰੀਬ ਗੋਰੇ ਹੈ ਸਕਦੇ, ਜਿੱਦਾਂ ਕੈਂਸਲ ਦੇ ਰਹਿਣ ਵਾਲੇ ਜਿਹਨਾਂ ਕੋਲ ਕਾਰੋਬਾਰ ਥੋੜ੍ਹਾ ਆ, ਇੱਥੇ ਸਾਰੇ ਲੈ ਕੇ ਆਏ ਆ। ਇਹਨਾਂ ਕੋਲ ਹੋਰ ਜਗ੍ਹਾ ਜਾਣ ਲਈ ਨਹੀਂ ਹੈਗੇ, ਸਿਆਣੇ ਹੈਗੇ ਆ ਐਂਡ ਜਿੱਦਾਂ ਲੋਅ ਇਨਕਮ ਵਾਸਤੇ, ਇਸ ਕਰਕੇ ਲੋੜਵੰਦ ਹੈਗੀ ਆ। ਐਂਡ ਅਸੀਂ ਹੁਣ ਗੱਲ ਕਰੂੰਗੇ, ਇਹ ਹੈਗਾ ਚਰਚ ਐਂਡ ਸਾਰੇ ਇੱਥੇ ਇਹਦੀ ਸੰਭਾਲ ਕਰਦੇ। ਪਿਆਰੇ ਦਰਸ਼ਕੋ, ਇਹ ਜਿਹੜੇ ਲੋਕ ਆ ਇਹ ਜਿੱਥੇ ਅੱਗ ਲੱਗੀ ਉੱਥੋਂ ਉਜੜ ਕੇ ਆਏ ਇਹ ਅਮੀਰ ਸੀ, ਇਹ ਗਰੀਬ ਬਣ ਗਏ ਆ। ਆਓ ਇਹਨਾਂ ਦੇ ਨਾਲ ਤੁਹਾਨੂੰ ਗੱਲ ਕਰਦੇ ਆ, ਵਿਖਾਉਣੇ। ਬਲ ਸਾਹਿਬ ਜੀ ਇਹਨਾਂ ਦੇ ਨਾਲ ਗੱਲ ਕਰੋ। Hello, Cheryl, can we ask you about what you've been doing to help in this time of crisis? I'm helping people sign in, get emergency people signed up, sorting clothes, helping people find the resources that we have available here, helping find donations. And it's been a very difficult time for the communities. People have lost everything, but people seem to be in good spirits and people are very positive. I think there's a lot of love here. What about yourself? Were you affected by this disaster? Only emotionally. Thank you very much for all the work you're doing, and I hope we can help in some small way. Best wishes. But can you tell us about this church and what you do here? Well, our church is originally based from a church in Los Angeles that was formed going around the city, finding homeless people and stuff and bringing them into their homes and helping them to get their feet back on the ground. So when our community ends up having a situation where people are in need, we just completely restructure everything and get right to providing a place for them, bringing in supplies for them. We have the Red Cross Center where they can register. People can come here that have been displaced because of the fire, and they can get any kind of supplies. The community has really stepped up. I've been here for 3 days, and they've just been. Really Are people staying here for 3 days? This has become their living, the place of their home, and the place where they're living. Yes, this is completely where they are now staying until they get a place to stay again. Yeah, so they're going to be here probably for a couple of months at least, maybe longer. Really, it's a very long time. Yeah. And how are people coping, having lost all their homes and lost all their possessions? That's actually, some of them appear to be coping a little bit better than others, but today is the 3rd day, and people are starting to it's kind of starting to settle in a little bit more, and there's a lot of, we're having counselors, medical staff. Most of our medical staff isn't on at this point, but we have like 20 or 30 medical staff on every day. We have behavioral health and counselors that come in and talk to people, and we talk to people. And there's a lot of help, and there's a lot of community, and I think that helps them too. It's very important in times like this that the community come together and support each other, and that's why we're here as well, because we've been to the Paradise, the town of Paradise, which is completely destroyed, and we saw the destruction for ourselves and the burnt out vehicles or the houses which have been destroyed. It's quite shocking. It's like a scene from a film or a scene of a devastation. Yeah, it's pretty bad. In 2008, they had a really bad fire up in Paradise, and that fire lasted for a good month. And after that fire, they came up with evacuation plans and stuff. This fire hit at about 6 o'clock in the morning and had pretty much wiped out Paradise by 2 o'clock. It was, just a very fast-moving, devastating fire. And there was gridlock where people were trying to get away,
and their traffic was stopped, and they were having to get out of their cars and run. And some people didn't make it out of their cars and died in their cars. That's absolutely terrible because 11 people died, and it's very, very sad. And we've brought some small gesture of goodwill from the Sikh community in California and the UK. We bought some supplies, some treats, some small gesture which we'd like to give to you to share amongst the people here. We appreciate it very much. Thank you. Thank you very much, Robert, and thank you for all the excellent work you're doing. Please keep it up. Thank you. Thank you very much. Tell us where you lived. I live in Paradise, California, and my house is burned down now. Your house got destroyed by the fire. Yep. That's absolutely terrible. Did you lose all your possessions? I got only the clothes on my back and my animals and enough blankets to make it. That's all I got. Everything else gone. My guns, everything, meds, whatever clothes, it's all gone. And how are you coping with this loss of all your possessions and your home? I'm coping pretty well. I actually turned it around coming down here and helping out down here. Why think about all the stuff I lost when I can just help out and not think about it, sit around moping. So coming here, the sense of community, being with other people in a similar situation has helped you. Yeah, it's helped. Everybody here is like a little community family now. Everybody's real nice here. It's wonderful. It's absolutely wonderful. And we've come from the Sikh community in the UK, all the way from London in the UK, and the Sikh community in California to bring our best wishes and our support. And we brought a gesture of our goodwill, some supplies for the people here. Yes, and you guys have done a fabulous job. You guys have brought so much supplies, food, blankets, clothing. You guys have done absolutely amazing. That's very, very kind. It's a small gesture, really, because as a Sikh community, we always help others. We like to help people in need, and we do a lot of service in all parts of the world. Exactly. Everybody's got to help everybody out at some point. Thank you very much. Really nice to meet you, and we wish you well for the future. All right, you guys have a good rest of the night. Thank you. Thank you. See, the Sikh Channel team here have brought some supplies, a gesture of goodwill for the people who are staying in this evacuation centre inside the church. And for the Sikh Channel team... Thank you guys. Thank you. Not at all. Sorry, can we have... So this is one of our doctors on staff. Oh, I'm not a doctor. We're from the Sikh community. Do you know much about the Sikh community? Not very much, but a little bit. Okay. And there's a big Sikh community in Yuba City, the Sikh Parade, and we're from Sikh Channel in the UK. We work all over the world with the Sikh community. We were actually in California to cover the Sikh Parade, and this disaster struck. And so we came to report upon the disaster in California, the fire, and bring, as a gesture of goodwill, some small supplies, some treats for the people here. That's fantastic. We can use all we can get up here. The food will definitely be used. All of this will be used, and you guys are making a lot of people's nights right now by giving them this stuff. This is very generous. So thank you. Thank you very much. And what have you been doing to help? Are you a volunteer? Yeah, I'm one of the volunteers with the medical staff here. I've been treating patients all day long and just helping out as best I can. So that's great. Are you training to be a doctor? Yes. Yeah, that's the goal. So great. It's a very good profession. And we hope you do well. And thank you for coming as well and helping everybody. Thank you very much. Thanks for the donations. You guys are fantastic. Thank you. Have a great evening. Thank you. All the best. Did you get some stills? Yeah. Hold on. One second. ਉਹ ਇਹ ਗੱਡੀਆਂ ਲਿਆਂਦੀਆਂ ਦੋ ਭਰ ਕੇ ਰਾਸ਼ਨ ਦੀਆਂ ਜਿਹੜੀਆਂ ਕਿ ਅਸੀਂ ਇੱਥੇ ਜਿਹੜੀਆਂ ਸੰਗਤਾਂ ਨੂੰ ਵਰਤਾਈਆਂ ਅਸੀਂ ਤੇ ਇਹੋ ਕੁਝ ਕਰ ਸਕਦੇ ਹਾਂ ਏਡੀ ਮੌਤ ਦੀ ਘੜੀ ਦੇ ਵਿੱਚੋਂ ਦੀ ਇਹ ਲੋਕ ਜਿਹੜੇ ਆ ਵਿਪਤਾ ਦੇ ਵਿੱਚੋਂ ਲੰਘੇ ਆ ਪਿਆਰੇ ਦਰਸ਼ਕੋ ਤੇ ਜੋ ਕੁਛ ਅਸੀਂ ਇਹਨਾਂ ਦੀ ਹੈਲਪ ਕਰ ਸਕਦੇ ਹਾਂ ਸੋ ਇਹ ਅਸੀਂ ਪਿਆਰੇ ਦਰਸ਼ਕੋ ਦੋ ਗੱਡੀਆਂ ਭਰ ਕੇ ਰਾਸ਼ਨ ਦੀਆਂ ਇੱਥੇ ਲੈ ਕੇ ਆਏ ਹਾਂ ਤੇ ਇਹਨਾਂ ਨੇ ਆਪਣਾ ਦੁਖੜਾ ਦੱਸਿਆ ਕਈਆਂ ਦੇ ਘਰ ਜਿਹੜੇ ਸੜ ਕੇ ਸਵਾਹ ਹੋਏ ਗੱਡੀਆਂ ਸੜ ਕੇ ਸਵਾਹ ਹੋਈਆਂ
ਭਰਾ ਵਿਛੜ ਗਏ, ਮਾਂ ਵਿਛੜ ਗਈ, ਪਿਓ ਵਿਛੜ ਗਏ। ਇਹ ਸਾਰਾ ਹੀ ਅਸੀਂ ਤੁਹਾਨੂੰ ਅੱਖਾਂ ਦੇ ਨਾਲ ਆਪ ਤੁਸੀਂ ਵੇਖ ਰਹੇ ਜੇ, ਜਿੰਨਾ ਆ ਰਾਸ਼ਨ ਅਸੀਂ ਲੈ ਕੇ ਆਏ ਹਾਂ ਪਿਆਰੇ ਦਰਸ਼ਕੋ। ਤੇ ਆਓ ਬਾਰ ਸਾਹਿਬ ਜੀ, ਹੁਣ ਅਸੀਂ ਜੋ ਕੁਝ ਵੀ ਕਰ ਸਕਦੇ ਸਾਂ ਕੀਤਾ, ਤੇ ਇਹ ਸਾਰਾ ਰਾਸ਼ਨ ਇਹ ਲਿਆਣ ਕੇ ਇੱਥੇ ਰੱਖਿਆ। ਵੇਖੋ ਕਿ ਇਹ ਕਿੰਨੇ ਸੋ ਪਿਆਰੇ ਦਰਸ਼ਕੋ, ਜਿੰਨੇ ਜੋਗੇ ਐਸੇ ਹੈਗੇ ਸਾਂ ਥੋੜ੍ਹੀ ਬਹੁਤੀ ਇਹਨਾਂ ਦੀ ਹੈਲਪ ਕੀਤੀ, ਤੇ ਇਹ ਇਹਨਾਂ ਨੇ ਲਿਆਣ ਕੇ ਇੱਥੇ ਵੇਖੋ ਨਾਲੋਂ ਨਾਲ ਜਿਹੜੇ ਆ ਵਰਤਾਈ ਜਾਂਦੇ ਆ, ਜੋ ਆ ਠੰਡਾ ਖਾਣ ਪੀਣ ਵਾਲਾ, ਚਿਪਸਾਂ, ਫਲ ਫਰੂਟ, ਕੇਲੇ। ਸੋ ਇੰਨਾ ਕੀ ਅਸੀਂ ਕਰ ਸਕਦੇ ਹਾਂ 7 ਸਮੁੰਦਰਾਂ ਤੋਂ ਪਾਰ। ਔਰ ਇੱਥੇ ਇਹ ਬਹੁਤ ਲੋਕ ਆਉਂਦੇ ਆ ਇਹਨਾਂ ਦੀ ਹੈਲਪ ਕਰਨ। ਤੇ ਆਓ ਅਸੀਂ ਹੋਰ ਤੁਹਾਨੂੰ ਵਿਖਾਲਦੇ ਹਾਂ ਕਿ ਇਹ ਲਾਲੀ ਸਾਹਿਬ ਜੀ, ਕਿ ਇਹ ਲੋਕ ਜਿਹੜੇ ਆ ਬੈਠੇ ਆ। ਔਰ ਇਹ ਵੇਖੋ ਕਿ ਇਹ ਜਿਹੜੇ ਮਹੱਲਾਂ ਦੇ ਵਿੱਚ ਰਹਿਣ ਵਾਲੇ, ਵੱਡੀਆਂ ਵੱਡੀਆਂ ਲੱਖਾਂ ਦੀਆਂ ਗੱਡੀਆਂ ਦੇ ਵਿੱਚ ਰਹਿਣ ਵਾਲੇ, ਇਹ ਕਿਸ ਤਰ੍ਹਾਂ ਜਿਹੜੇ ਆ ਘਰੋਂ ਬੇਘਰ ਹੋਏ ਆ। ਵੇਖੋ ਸਿੱਖ ਚੈਨਲ ਦੀ ਅੱਖ ਦੇ ਨਾਲ ਕਿ ਕਿਸ ਤਰ੍ਹਾਂ ਵਿਚਾਰੇ ਇਹ ਬੈੱਡਾਂ ਦੇ ਉੱਤੇ ਜਿਹੜੇ ਆ, ਜਿੱਦਾਂ ਆਪਾਂ ਉਹ ਸੀਨ ਯਾਦ ਆ ਗਿਆ ਕਿ ਜਿੱਦਾਂ ਖਾਨਾ ਬਦੋਸ਼ ਲੋਕ ਜਿਹੜੇ ਆ ਟੱਪਰੀਵਾਸ, ਜਿਹੜੇ ਪਿੰਡੀ ਥਾਈਂ ਆਉਂਦੇ ਹੁੰਦੇ ਸੀ ਆਪਣਾ ਡੇਰਾ ਲੈ ਕੇ, ਇਹ ਟੱਪਰੀਵਾਸਾਂ ਵਾਲਾ ਇਹਨਾਂ ਦਾ ਹਾਲ ਹੋ ਗਿਆ ਵਾ ਪਿਆਰੇ ਦਰਸ਼ਕੋ। ਅਤੇ ਇਹਨਾਂ ਦੀ ਮੰਦੀ ਹਾਲਤ ਹੋ ਗਈ ਆ। ਤੁਸੀਂ ਵੇਖੋ ਕਿ ਥੱਕੇ ਥਕੇਵੇਂ ਦੇ ਮਾਰੇ ਇਹ ਕਿਸ ਤਰ੍ਹਾਂ ਪਏ ਆ। ਔਰ ਇਹਨਾਂ ਲੋਕਾਂ ਦੀ ਜਿਹੜੀ ਆ ਹਾਲਤ ਵੇਖੋ ਤੁਸੀਂ। ਸਾਰਾ ਤੁਹਾਨੂੰ ਅਸੀਂ ਸਿੱਖ ਚੈਨਲ ਦੀ ਅੱਖ ਦੇ ਨਾਲ ਵਿਖਾ ਲਿਆ ਵਾ। ਸੋ ਇੱਥੇ ਹੀ ਅਸੀਂ ਸਮਾਪਤ ਕਰਦੇ ਹਾਂ। ਕੈਲੀਫੋਰਨੀਆ ਦੇ ਜੰਗਲਾਂ ਦੇ ਵਿੱਚੋਂ ਜਿੱਥੇ ਲੱਗੀ ਅੱਗ ਸੀ, ਉੱਥੋਂ ਅਸੀਂ ਨਿਕਲ ਕੇ ਆਏ ਹਾਂ, ਉਹ ਵੀ ਤੁਹਾਨੂੰ ਸੀਨ ਦਿਖਾ ਲਿਆ। ਔਰ ਬਲਦੀ ਅੱਗ ਦੇ ਵਿੱਚ ਗਏ ਤੇ ਜਿੱਥੋਂ ਲੋਕ ਬਚ ਕੇ ਆਏ, ਇਹ ਉਸ ਕੈਂਪ ਦੇ ਵਿੱਚ ਤੇ ਜਿਹੜਾ ਥੋੜ੍ਹਾ ਬਹੁਤਾ ਇਹਨਾਂ ਲਈ ਰਾਸ਼ਨ ਲਿਆਂਦਾ ਸੀ, ਉਹ ਵੀ ਤੁਹਾਨੂੰ ਵਿਖਾ ਲਿਆ। ਸੋ ਇੱਥੇ ਸਮਾਪਤੀ ਕਰਦੇ ਹਾਂ। ਤੇ I'm joined by Dave, who was a resident of Paradise, the town that was destroyed by this disaster. Dave, can you tell us a little bit about what happened? Well, let's see. I actually live in Magalia, just north of Paradise. I pastor Calvary Chapel Church in Magalia in Paradise. I was one of the first people actually to see the fire come over the hill. My home sits on a place called Ridgeway, and it looks right straight down the Feather River Canyon. And so I got up about 6:30 in the morning. I was getting my first cup of coffee, and I see a red cloud coming over the mountain to my east. And I go, this is not right. The next thing I know, I see fire things. I just see poofs of smoke and then fire. And I had called 911. And so I was one of the first people to see it. I thought that I had lost my home and our church. I found out today that probably my home is safe, though I haven't seen it. I'm told our church building is safe up in Magalia, but most of my congregation and most of the people I know have lost everything, as have most of the people in the town of Paradise. Terrible. And how's the spirit of the people who've lost everything? How are they coping? All things considered, not too bad. They've said, well, now I know what to do when I've got nothing else to lose. There's a good community spirit and people are staying positive and coming together. Let me tell you what. We have been offered help from Littleton, Colorado to here, 1,400 miles away. Gotten calls from all over the country. When we talk about people and politics and attitudes, we're watching the love of God come through people and helping. You know, a disaster keeps us together. Absolutely. And that's why we're here today as well from the Sikh channel, representing the Sikh community. We've brought some supplies from behalf of the Sikhs in California and the UK as a gesture of goodwill. We brought some supplies to give a few treats to the people who are staying here. Right on. Good. And anything else we can do to help, we'd be happy to help. Well, that's what we're all trying to do here. Thank you. Thank you very much, Dave. We wish you all the best for the future. You too, my friend. It's a pleasure. Thank you. This is one of my best friends, a member of my congregation. Lost everything. That's terrible. I lost everything. Oh my goodness. Yeah. And where did you live? In Paradise, on Nunley Road, and I lost everything. I saw the clouds, the flames come up about 9 o'clock, and I thought I was one of the last ones to leave because I was trying to water my roof down.
and so I stayed at Taco Bell until the fire passed, and then I came down to Chico, and so then from there It's a very scary time for you, and your life was at risk. I'm sorry. Your life was at risk. Yes, it was. In fact, when I came down to Skyway, it was burning on both sides of the road. Yeah. So it's quite a lucky escape. Yeah, it was so dark, it was just like night, with no moon. And how are you feeling now with all the support and help you've had? I feel kind of down. I don't know what's going to happen. I'm kind of lost. I won't know anything until next week, and it's going to be a while before we get back up into paradise. So I'm going to go down to San Diego to my sister's house, my daughter's house, and I'm going to stay there for a few days and bring her back up here. We're going to go sift through my articles and see what I can salvage. We're very sorry to hear about your loss and your tragedy that you've suffered, and we wish you the very best for the future. We hope you can rebuild your life. Thank you very much. All the best. I'm joined by Jocelyn, who's a volunteer at this evacuation centre. Jocelyn, why did you volunteer? I volunteered because I have my husband's family is all from Paradise, and I wanted to help out. And was their home destroyed? They have moved out of the area, fortunately. But a lot of friends that are still around are affected. And it's quite a big disaster. The whole town was destroyed. Do you think the community will be able to rebuild and come back from this? That is not my area of expertise. I hope so. Great. And what's the feeling today in the evacuation centre? How are people feeling? I think people are trying to get by the best they can. That's great. Thank you very much. We wish you well for the future. And the Sikh channel, on behalf of the Sikh community in California and the UK, we brought some supplies today and some treats for the people here. Thank you, Sikh Channel, for bringing supplies. Thank you, Sikh Channel, for coming